जस टीवी देख रहे हो तुसीं, मैं केपी सिंह। अज दा मुद्दा में तुहाडा सब दा स्वागत करता। किसान अंदोलन दिल्ली के सारे बॉर्डरस से वाधा जा रहा, तिखा हुंदा जा रहा। 12 ते 14 तरीक ये दो तरीकों ने जो संघर्ष है जिहड़ा होर तिखा हो जाएगा। गाजीपुर बॉर्डर, टिकरी बॉर्डर, सिंघू बॉर्डर, ये सारे बॉर्डर से किसान बैठे हुए हैं। ये सब के विचाले केंद्र सरकार खुले सद्दे दे रही है किसानों, तुसीं आओ गलबात करो साडे नाल, असीं तैयार बैठे हैं। नाल ही वो कह रहे हैं कि सोधां जिहड़ियां तुहाडियां असीं मन चुके हैं, तुसीं इस तों बाद अंदोलन ना करो। जे गलबात टुटती है फिर अंदोलन तुहानूं उस दा संघर्ष होर तिखा करना चाहिए। पर जदों किसानां तों इह सवाल करीदा, किसान इह कहिंदे है कि सरकार मगरमच्छ ते हंझू वहा रही है, तो जे उहनां नूं इन्नी फिक्र है साडी तां उह साडियां मंगां क्यों नहीं मंनदे। बहुत सारे सवाल है, इन सवालों के विचाले सियासी सवाल भी होंगे कि सियासी सवालों के विचाले पोलीटिकल डैमेज तो नहीं हो रहा सरकार को, इसलिए सरकार सौदा मनने को तो तैयार है पर खेती कानून वापस लेने को तैयार नहीं। किसान जथेबंदियां कहंदियां सानू इस तो घट मंजूर नहीं, कि 2-1 वाला स्कोर हो जाना चाहिए, 3 कानूनों में 2 रद्द हो जाने चाहिए, 1 अमेंडमेंट हो जानी चाहिए है। ये भी सवाल तुहाडे मन में आता होगा, पर किसान कहिंदे आ 3 कानून रद्द होने चाहिए है। सरकार कहिंदी है कोई साडी मनो कोई तुहाडी असीं मन लवांगे। बहुत सारे सवाल है, एको सवाल वड्डा सवाल पुछांगे, किसानां ते केंद्र चढ़ी केड़ी तिर कित्थे खड़ी। अज का मुद्दा कि पॉइंट रोज साझे किए जाएंगे अंदोलन अज तो कल तुम दस दिए फटाफट। दिल्ली बार्डर से किसान संघर्ष का 17वां दिन है, तो 17 दिनों के बहुत कुछ उत्थे वापर चुकया। सिंघू, टिकरी, गाजीपुर बॉर्डर से डटे आ किसान। केंद्र सरकार ने 5 गेट दियां बैठकां बेसिटा हुई ने, हुण तिकर विज्ञान भवन में बैठकां होंदियां। विज्ञान की गल पता नहीं किन्नी हुंदी है, ज्ञान की गल ज़्यादा हुंदी है। तो ज्ञान है जिहड़ा उह पहला किसानों नूं समझाया जा रहा सीगा, उदों बाद किसानों ने ज्ञान देना शुरू करता सरकार नूं। गृहमंत्री अमित शाह नाल गैर रस्मी मिलनी भी बेनतीजा हुई है। ये मिलनी है जिहड़ी उसे अपने एक तरीके सीगे, तो उह तरीकियां दे विचाले ये सारे सवाल खड़े हुए हैं। केंद्र सोधां लई तैयार है, किसान जथेबंदियां ने ना कर दिती है भी असी सोधां लई तैयार नहीं। केंद्र सरकार की अपील है कि अंदोलन का राह छड्डन किसान, पर किसान नहीं मनते। किसान जथेबंदियों ने संघर्ष होर तिखा करन दा ऐलान किया गया। UN सने विश्व भर विचों किसानों नूं हमायत मिली है, पर इस सब दे विचाले सवाल यह है कि है कि जिहड़ा एक सवाल खड़ा किया जा रहा सियासी पार्टियां वालों, सियासी धिरां वालों, कि बाहरों जिहड़ी दखलअंदाजी क्यों की जा रही है, यह सवाल भी अपने विच अहम है। तो इस सारे सवालों से चर्चा करांगे। खास मेहमान साडा मौजूद रहेंगे हरमीत सिंह कादियां, भारतीय किसान यूनियन कादियां के सूबा प्रधान ने। हरमीत सिंह कादियां उस ही धरने वाली थां ते डटे हुए हैं, सीधा उत्थों उन्होंने असी लाइव जोड़ रहे हैं। हरमीत सिंह कादियां, बहुत स्वागत है सर तुहाडा। सत श्री अकाल जी सारयां नूं। सत श्री अकाल जी हरमीत सिंह कादियां। सवाल बड़े सुधारण होणगे, जिहड़े आम लोगों के सवाल है, जिहड़े उत्थे लोग भी सिंघू बार्डर से टिकरी से गाजीपुर से पुछते पे, उही सवाल मैं तुहानूं करूँगा हरमीत सिंह कादियां। लोग पुछते पे है कि किसान जथेबंदियां हुण कित्थे खड़ियां, नैगोशिएशन कित्थों तक हो सकती है, तो केंद्र सरकार कित्थे खड़ी है। हरमीत सिंह कादियां, देखो जी 5.5 मीटिंगां हो चुकियां ने, 5 मीटिंगां जिहड़ी फॉर्मल ने ते 30 मीटिंग जिहड़ी आपां इनफॉर्मल समझ लईए शाह जी नाल जी, ਤੇ ਉਹ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਉਹਨਾਂ ਦਾ ਸਿੱਟਾ ਇਹੀ ਨਿਕਲਿਆ ਵੀ ਜਿਹੜਾ ਅਸੀਂ ਕਹਿ ਰਹੇ ਸੀ ਵੀ ਇਹ ਲੋਕ ਕਿਸਾਨਾਂ ਦੇ ਅਗੇਂਸਟ ਨੇ, ਇਹ ਕਹਿ ਰਹੇ ਸੀ ਵੀ ਇਹ ਤੁਹਾਡੀ ਆਮਦਨ ਦੁੱਗਣੀ ਕਰਨਗੇ ਵੀ ਅਸੀਂ ਤੁਹਾਡੇ ਫਾਇਦੇ ਵਾਸਤੇ ਆ। ਹੁਣ 5 ਮੀਟਿੰਗਾਂ ਤੋਂ ਬਾਅਦ ਇਹਨਾਂ ਨੇ ਹੁਣ ਕਿਹੜੀ ਪ੍ਰਪੋਜ਼ਲ ਭੇਜੀ ਆ, ਉਹ 'ਚ 9 ਅਮੈਂਡਮੈਂਟ ਕਰਨ ਦੀ ਇਹਨਾਂ ਨੇ ਗੱਲ ਕੀਤੀ ਆ ਵੀ ਅਸੀਂ ਗੱਲ ਕਰ ਸਕਦੇ ਹਾਂ ਅਮੈਂਡਮੈਂਟ, ਪਰ ਉਸ ਅਮੈਂਡਮੈਂਟ ਨਾਲ ਟੋਟਲ ਲਾਅ ਚੇਂਜ ਨਹੀਂ ਹੋਣਾ। ਇੱਕ ਇੱਕ ਚੀਜ਼ 'ਤੇ ਆਪਾਂ ਜੇ ਉਹਨੂੰ ਗੌਰ ਕਰ ਲਈਏ, ਇੱਕ ਵਾਰੀ ਦਰਸ਼ਕਾਂ ਨੂੰ ਦੱਸ ਵੀ ਦਈਏ ਵੀ ਕਿਹੜੇ 9 ਅਮੈਂਡਮੈਂਟਸ ਉਹਨਾਂ ਨੇ ਭੇਜੀਆਂ ਨੇ, ਉਹ ਇਹ ਗਲਤੀਆਂ 9 ਮੰਨ ਚੁੱਕੇ ਆ, ਜਿਹੜੀਆਂ 9, 10 ਤੋਂ 13 ਗਲਤੀਆਂ ਅਸੀਂ ਕੱਢ ਕੇ ਦਿੱਤੀਆਂ ਹੋਈਆਂ ਨੇ, ਹਲੇ 4 ਹੋਰ ਨੇ ਜਿਹੜੀਆਂ ਉਹਦੇ ਵਿੱਚ ਲਾਅ ਦੇ ਵਿੱਚ ਰਹਿੰਦੀਆਂ ਨੇ ਵੀ ਜਿਹੜੀਆਂ ਨਹੀਂ ਹੈਗੀਆਂ, ਤੇ ਜੇ ਇਹ ਲਾਅ ਸਾਰੇ ਕਾਊਂਟ ਕਰ ਲਈਏ ਤੇ ਫਿਰ ਲਾਅ ਦੇ ਵਿੱਚ ਰਹਿੰਦਾ ਕੀ ਆ? ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਇਹਨੂੰ ਮਗਰ ਲੈ ਵਾਪਸ ਲੈਂਦੇ ਕਿਉਂ ਨਹੀਂ ਹੈਗੇ ਜੇ ਲਾਅ ਦੇ ਵਿੱਚ ਉਸ ਤੋਂ ਬਾਅਦ ਰਹਿੰਦਾ ਹੀ ਨਹੀਂ। ਇਸ ਅਮੈਂਡਮੈਂਟ ਤੋਂ ਬਾਅਦ ਜੋ ਰੂਲਿੰਗਸ ਹੁਣ ਚੱਲਦੀਆਂ ਨੇ ਇਸ ਟਾਈਮ, ਜਿਵੇਂ ਸਿਸਟਮ ਐਗਰੀਕਲਚਰ ਦਾ ਚੱਲ ਰਿਹਾ, ਇਹਦਾ ਮਾਰਕੀਟਿੰਗ ਦਾ ਚੱਲ ਰਿਹਾ, ਉਹ ਐਜ਼ ਇਟ ਇਜ਼ ਉੱਥੇ ਉਹਦੇ ਨੇੜੇ ਤੇੜੇ ਪਹੁੰਚ ਜੂਗਾ। ਜੇ ਨੇੜੇ ਤੇੜੇ ਪਹੁੰਚ ਜਾਂਦਾ ਫਿਰ ਲਾਅ ਕਿਉਂ ਨਹੀਂ ਵਾਪਸ ਲੈਂਦੇ? ਸਾਡਾ ਖਦਸ਼ਾ ਇਹ ਆ ਵੀ ਇਹ ਲਾਅ ਜੇ ਅਮੈਂਡਮੈਂਟ ਕਰਾਉਣ ਤੋਂ ਬਾਅਦ ਜੇ ਅਸੀਂ ਚਲੇ ਜਾਂਦੇ ਹਾਂ ਤਾਂ ਇਹਨਾਂ ਨੇ ਇੱਕ ਰੱਖੀ ਹੋਈ ਆ ਡਿਸਕ੍ਰਿਪਸ਼ਨ ਰੱਖੀ ਹੋਈ ਆ ਵੀ ਸੈਂਟਰਲ ਗੌਰਮੈਂਟ ਕਦੋਂ ਮਰਜ਼ੀ ਇਹਦੇ 'ਚ ਫੇਰ ਬਦਲ ਕਰ ਸਕਦੀ ਆ, ਇਹ ਫੇਰ ਇੱਕ ਸਪਲੀ ਲਾ ਕੇ ਕੀ ਕਰਕੇ ਚੇਂਜ ਕਰ ਦਿਆ ਕਰਨਗੇ। ਕੋਈ ਪੇਮੈਂਟ ਦਾ ਮੋਡ ਆ, ਮੈਂ ਹੁਣ ਤੁਹਾਨੂੰ ਇੱਕ ਥੋੜ੍ਹਾ ਜਿਹਾ ਵੇਰਵਾ ਦੱਸਣਾ ਚਾਹੁੰਦਾ ਟਾਈਮ ਲਾ ਕੇ, ਜਿਵੇਂ APMC ਵਰਗਾ ਟੈਕਸ ਸੀਗਾ ਵੀ APMC ਮੰਡੀ ਜਿਹੜੀ ਚੱਲ ਰਹੀ ਆ ਉਹਦੇ ਬਰਾਬਰ
ਟੈਕਸ ਫ੍ਰੀ ਇੱਕ ਮੰਡੀ ਹੋਊਗੀ, ਜਿਹੜਾ ਸਟੇਟ ਦਾ ਅਧਿਕਾਰ ਨਹੀਂ ਹੋਊਗਾ ਟੈਕਸ ਲੈਣ ਦਾ, ਉਹ 'ਚ ਮੰਨ ਗਿਆ ਵੀ ਇਹ ਟੈਕਸ ਲੈ ਸਕਦੇ ਹਾਂ। ਫਿਰ ਇੱਕ ਸੀਗਾ ਵੀ ਪੈਨ ਕਾਰਡ ਦੇ ਉੱਤੇ ਤੁਸੀਂ ਕੋਈ ਵੀ ਬੰਦਾ ਆਊਗਾ ਤੇ ਫਸਲ ਖਰੀਦ ਕੇ ਜਾ ਸਕਦਾ, ਉਹਦੇ 'ਚ ਕਹਿ ਰਿਹਾ ਹਾਂਜੀ ਇਹ ਕਮੀ ਰਹਿ ਗਈ ਵੀ ਲਾਇਸੈਂਸ ਹੋਣਾ ਚਾਹੀਦਾ, ਘੱਟੋ ਘੱਟ ਸਟੇਟ ਗੌਰਮੈਂਟ ਨੂੰ ਇਹ 'ਚ ਲਾਇਸੈਂਸ ਬਣਾਉਣਾ ਚਾਹੀਦਾ। ਹੁਣ ਇਹ ਕਹਿ ਰਿਹਾ ਵੀ ਜਦ ਤੱਕ ਸਟੇਟ ਗੌਰਮੈਂਟ ਲਾਇਸੈਂਸ ਨਹੀਂ ਬਣਾਉਂਦੀ ਤਾਂ 30 ਦਿਨਾਂ ਲਈ ਐਸ ਡੀ ਐਮ ਦੀ ਰੂਲਿੰਗ ਨਾਲ ਕੋਈ ਉਹ ਪਰਚੇਸ ਖਰੀਦੀ ਜਾਊਗੀ, ਪਰ ਉਹਦਾ ਫੈਸਲਾ ਐਸ ਡੀ ਐਮ ਕਰ ਲਊਗਾ। ਅੱਜ ਇਹ ਲਾਅ ਇਹ ਅਮੈਂਡਮੈਂਟ ਹੁੰਦੀ ਵੀ ਆ ਤਾਂ। ਤੇ ਇੱਕ ਇਹਨਾਂ ਦੇ ਕੰਟਰੈਕਟ ਫਾਰਮਿੰਗ ਦੇ ਵਿੱਚ ਸੀਗਾ ਵੀ ਜਿਹੜਾ ਵੀ ਲੀਜ਼ 'ਤੇ ਸਾਡਾ ਫਾਰਮ ਲਊਗਾ ਜੇ ਇੱਕ ਰੈਂਟ 'ਤੇ ਵੀ ਲੈਂਦਾ ਲੀਜ਼ 'ਤੇ ਤਾਂ ਉਹ ਉਹਦੇ 'ਤੇ ਇਨਫਰਾਸਟ੍ਰਕਚਰ ਜਿਹੜਾ ਬਣਾਊਗਾ ਤਾਂ ਉਸ ਖੇਤ ਦਾ ਫਾਇਨੈਂਸ ਕਰਾਊਗਾ ਤੇ ਉਹਦੇ ਉੱਤੇ ਉਹ ਜਦੋਂ ਜਾਊਗਾ ਤੇ ਉਹ ਫਾਇਨੈਂਸ ਜੇ ਖੜਾ ਰਹਿ ਜਾਵੇ ਤਾਂ ਉਹ ਫਾਇਨੈਂਸ ਫਾਰਮਰ ਨੂੰ ਉਤਾਰਨਾ ਪਊਗਾ। ਜਿਹੜਾ ਵੀ ਸਟਰਕਚਰ ਖੜਾ ਰਹਿ ਗਿਆ ਉਹ ਵੀ ਮੰਨਦੇ ਵੀ ਇਹ ਗਲਤ ਆ। ਫਿਰ ਇੱਕ ਜਿਹੜਾ ਫਾਇਨੈਂਸ ਖੜਾ ਰਹਿ ਗਿਆ ਫਾਰਮਰ ਲਿੱਤਾ ਨਹੀਂ, ਫਾਰਮਰ ਨੇ ਲੀਜ਼ ਲੈਂਡ ਦਿੱਤਾ ਸੀਗਾ ਤਾਂ ਉਹਦੀ ਜੇ ਪੈਸਾ ਨਹੀਂ ਮੋੜਦਾ ਤਾਂ ਕੁੜਕੀ ਵੀ ਹੋਊਗੀ ਫਾਰਮਰ ਦੀ, ਵੀ ਉਹ ਕਿਵੇਂ ਨਾ ਕਿਵੇਂ ਹਤਿਆਇਆ ਜਾਊਗਾ, ਭਲਾ ਖੇਤ ਹਤਾਇਆ ਜਾਵੇ ਭਲਾ ਬੈਂਕ ਜਿਵੇਂ ਮਰਜ਼ੀ ਲਵੇ, ਉਹਦੇ 'ਚ ਫਾਰਮਰ ਦਾ ਕਿਵੇਂ ਆ ਜੇ ਐਫ ਪੀ ਓ ਆ ਕੇ ਜਾਂ ਵੱਡੀਆਂ ਕੰਪਨੀਆਂ ਆ ਕੇ ਕੋਈ ਉੱਥੇ ਇਨਫਰਾਸਟ੍ਰਕਚਰ ਬਣਾਉਂਦੀਆਂ ਫੇਲ ਹੋ ਕੇ ਫਾਰਮ ਛੱਡ ਕੇ ਚਲੇ ਜਾਂਦੀਆਂ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਉਹਨਾਂ ਨੇ ਲੀਜ਼ 'ਤੇ ਲੈਣ ਦਿੱਤਾ ਸੀਗਾ ਉਹ ਇਹ ਮੰਨ ਗਏ ਆ, ਐਮ ਐਸ ਪੀ ਕਹਿੰਦੇ ਸੀ ਰਿਟਰਨ 'ਤੇ ਦੇ ਦਾਂਗੇ, ਰਿਟਰਨ ਦੀ ਕੋਈ ਵੈਲਿਊ ਨਹੀਂ ਹੁੰਦੀ। ਅੱਜ ਗੌਰਮੈਂਟ ਜਿਹੜੀ ਮਰਜ਼ੀ ਆ ਕੱਲ੍ਹ ਨੂੰ ਲਾਅ ਹੋਣਾ ਚਾਹੀਦਾ, ਐਮ ਐਸ ਪੀ ਦਾ ਲਾਅ ਇੱਕ ਅਲੱਗ ਬਣੂਗਾ, ਇਹਦੇ 'ਚ ਅਮੈਂਡਮੈਂਟ ਕਦੇ ਹੋ ਹੀ ਨਹੀਂ ਸਕਦੀ ਵੀ ਐਮ ਐਸ ਪੀ ਰਿਟਰਨ 'ਚ ਦੇ ਦੇਣ। ਜਿਹੜਾ 2020 ਬਿੱਲ ਆ ਉਹ ਚਲੋ ਉਹ ਆਟੋਮੈਟਿਕਲੀ ਹੋ ਗਿਆ ਅਤੇ ਉਹ ਮੰਨ ਰਹੇ ਆ। ਬਾਕੀ ਜਿਹੜੀ ਪੰਜਵੀਂ ਗੱਲ ਸੀਗੀ ਪਰਾਲੀ ਵਾਲੀ, ਉਹਦੇ 'ਚ ਇਹਨਾਂ ਨੇ ਇਹ ਪਿਆ ਵੀ ਇਸ ਪੇ ਬਾਤ ਹੋ ਸਕਦੀ ਹੈ, ਸੰਸ਼ੋਧਨ ਹੋ ਸਕਦਾ ਹੈ ਪਰਾਲੀ ਵਾਲੇ 'ਚ, ਉਹ ਆਪ ਆਪਣੇ ਹਿਸਾਬ ਸੇ ਜੈਸੇ ਵੀ ਫਾਰਮਰ ਕਰਾ ਸਕਦੇ ਹੋ ਅਤੇ ਕਰਾ ਲਓ। ਉਹ ਜਿਹੜਾ ਪਰਾਲੀ ਵਾਲਾ ਸੀਗਾ ਉਹਦੇ 'ਚ ਥੋੜ੍ਹਾ ਜਿਹਾ ਜਿਵੇਂ ਸਾਡੀ ਜਦੋਂ ਬਹਿਸ ਹੋਈ ਸੀਗੀ ਨੈਗੋਸ਼ੀਏਸ਼ਨ ਹੋਈ ਸੀ ਉਹ 'ਚ ਇਹ ਕਿਹਾ ਗਿਆ ਸੀ ਵੀ ਲਾਅ ਰਹੂਗਾ, ਆਰਡੀਨੈਂਸ ਉੱਤੇ ਹੀ ਰਹੂਗਾ, ਫਾਰਮਰ ਨੂੰ ਰਿਜੈਕਟ ਕੀਤਾ ਜਾਊਗਾ ਵੀ ਫਾਰਮਰ ਉਸ ਲਾਅ ਦੇ ਵਿੱਚ ਨਹੀਂ ਆਉਣਗੇ, ਥੱਲੇ ਇੱਕ ਲਾਈਨ ਅਮੈਂਡਮੈਂਟ ਪਾ ਦੇਣਗੇ ਵੀ ਫਾਰਮਰ ਨਹੀਂ ਆਉਣਗੇ। ਜੋ ਉਹਦੇ ਨਾਲ ਵੀ ਸਾਡਾ ਫਾਰਮਿੰਗ ਦਾ ਮਕਸਦ ਹੱਲ ਹੁੰਦਾ, ਜੇ ਇੰਡਸਟਰੀ ਨੂੰ ਜਾਂ ਹੋਰ ਨੂੰ ਉਹ 1 ਕਰੋੜ ਰੁਪਏ ਜੁਰਮਾਨਾ ਜਾਂ 5 ਸਾਲ ਦੀ ਕੈਦ ਲਾਉਂਦੇ ਆ ਤਾਂ ਠੀਕ ਆ, ਫਾਰਮਰ ਐਗਜ਼ੈਂਪਟ ਹੋ ਜਾਣਗੇ। ਹੁਣ ਜੇ ਇੰਨਾ ਕੁਛ ਚੇਂਜ ਕਰਨਾ ਤਾਂ ਫਿਰ ਲਾਅ ਪਿੱਛੇ ਕਿਉਂ ਨਹੀਂ ਲੈਣਾ, ਇਹ ਨਹੀਂ ਸਮਝ ਲੱਗੀ। ਅਸੀਂ ਤਾਂ ਇਹਨਾਂ ਨੂੰ ਆਹ ਚੀਜ਼ਾਂ ਲਿਖ ਕੇ ਦੱਸਤਾ ਸੀ ਵੀ ਕਾਜ਼ੀ ਸਾਹਿਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਲਾਅ ਵਾਪਸ ਕਿਉਂ ਨਹੀਂ ਲੈ ਰਹੇ, ਸਰ ਸਰਕਾਰ ਸਿੱਧੇ ਤੌਰ 'ਤੇ ਤੁਹਾਨੂੰ ਇਹ ਕਹਿ ਰਹੀ ਹੈ ਕਿ ਪੋਲੀਟੀਕਲ ਡੈਮੇਜ ਉਹਨਾਂ ਨੂੰ ਬਹੁਤ ਵੱਡਾ ਹੋ ਜੂਗਾ ਜੇ ਲਾਅ ਵਾਪਸ ਲੈਂਦੇ ਆ, ਲਾਅ ਵਾਪਸ ਲੈਂਦੇ ਆ। ਕਾਦੀਆਂ ਸਾਹਿਬ ਇਹ ਤਾਂ ਬੜੀ ਸਧਾਰਨ ਗੱਲ ਹੈ, ਸਰਕਾਰ ਇਹ ਕਹਿ ਰਹੀ ਹੈ ਕਿ ਹੁਣ ਜਿੰਨਾ ਕੁਛ ਤੁਸੀਂ ਸੋਧਾ ਸਾਡੇ ਤੋਂ ਮਨਵਾਉਣੀਆਂ ਸੀ ਅਸੀਂ ਮੰਨ ਚੁੱਕੇ ਹਾਂ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇਹ ਖਦਸ਼ਾ ਹੈ ਕਿ ਉਸ ਤੋਂ ਬਾਅਦ ਵੀ ਅਮੈਂਡਮੈਂਟ ਕੀਤੀਆਂ ਜਾ ਸਕਦੀਆਂ। ਸਰ ਹੁਣ ਗੱਲਬਾਤ ਟਿਕੂਗੀ ਕਿੱਥੇ ਜਾ ਕੇ, ਕੋਈ ਨੈਗੋਸ਼ੀਏਸ਼ਨ ਹੋ ਸਕਦੀ ਹੈ, 2-1 ਵਾਲੀ ਕੋਈ ਰੇਸ਼ੋ ਹੋ ਸਕਦੀ ਹੈ ਜਾਂ 3-0 ਵਾਲੀ ਰੇਸ਼ੋ ਚਾਹੀਦੀ ਤੁਹਾਨੂੰ? ਸਾਡਾ ਇੱਕ ਤਰ੍ਹਾਂ ਦੀ ਮੀਟਿੰਗਾਂ ਦਾ ਦੌਰ ਹੀ ਰੁਕ ਗਿਆ। ਕਾਦੀਆ ਸਾਹਿਬ, ਕਾਦੀਆ ਸਾਹਿਬ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾ ਰਹੀ ਹੈ? ਮੈਨੂੰ ਲੱਗਦਾ ਤੁਹਾਨੂੰ ਮੇਰਾ ਸਵਾਲ ਸੁਣਿਆ ਨਹੀਂ ਲੱਗਦਾ। ਨਹੀਂ ਨਹੀਂ, ਮੈਂ ਸਮਝ ਗਿਆ ਤੁਹਾਡਾ ਸਵਾਲ, ਤੁਸੀਂ ਕਹਿੰਦੇ ਹੋ ਵੀ ਨੈਗੋਸ਼ੀਏਸ਼ਨ ਹੋ ਸਕਦੀ ਹੈ ਕਿਤੇ ਤੇ 2-1 ਚ ਹੋ ਸਕਦੀ, ਤੁਸੀਂ ਇਹ ਸਵਾਲ ਕੀਤਾ। ਬਿਲਕੁਲ ਬਿਲਕੁਲ, ਹਾਂ ਨੈਗੋਸ਼ੀਏਸ਼ਨ ਦੀ ਗੱਲ ਇਹ ਆ ਵੀ ਹਾਲੇ ਮੀਟਿੰਗਾਂ ਦਾ ਦੌਰ ਜਾਰੀ ਆ, ਹਾਲੇ ਮੀਟਿੰਗਾਂ ਉਹ ਹੋਰ ਜੇ ਬੁਲਾਉਣਗੇ ਤਾਂ ਅਗਲੀ ਡਿਸਕਸ਼ਨ ਸ਼ੁਰੂ ਹੋ ਗਈ ਆ ਹੁਣ ਦਸੇ ਮੰਦੀਆਂ 'ਚ ਵੀ ਕਿੱਥੇ ਤੱਕ ਆਪਾਂ ਗੱਲ ਮੰਨ ਸਕਦੇ ਹਾਂ, ਪਰ ਕੁਛ ਲਾਅ ਇਹੋ ਜਿਹੇ ਆ ਜਿਹੜੇ ਵਾਪਸ ਹੀ ਲੈਣੇ ਪੈਣਗੇ। ਇਸ ਗੱਲ ਤੇ ਦ੍ਰਿੜ ਹੋ ਚੁੱਕੇ ਆ ਵੀ ਕਾਨੂੰਨ ਵਾਪਸ ਨਹੀਂ ਹੋਣਗੇ ਤੇ ਅਮੈਂਡਮੈਂਟ ਹੋ ਸਕਦੀ ਆ। ਇਹ ਸਰਕਾਰ ਨੂੰ ਵੀ ਇੱਕ ਸਟੈਪ ਅੱਗੇ ਆਉਣਾ ਪੈਣਾ ਵੀ ਜਿੱਥੇ ਕਾਨੂੰਨ ਵਾਪਸ ਹੋ ਸਕਦੇ ਆ ਉਹ ਕਾਨੂੰਨ ਵਾਪਸ ਕੀਤੇ ਜਾਣ। ਕਾਦੀ ਸਾਹਿਬ, ਜਿਹੜੀ ਤੁਹਾਡੀਆਂ ਬੈਠਕਾਂ ਹੁੰਦੀਆਂ ਉਹਦੇ ਵਿੱਚ ਇਹ ਮੰਥਨ ਹੋ ਰਿਹਾ ਕਿ ਆਪਾਂ ਥੋੜ੍ਹਾ ਜਿਹਾ ਇਸ ਨੈਗੋਸ਼ੀਏਸ਼ਨ ਟੇਬਲ ਤੇ ਬੈਠ ਕੇ 2-1 ਵਾਲਾ ਸਕੋਰ ਕਰ ਲਈਏ ਜਾਂ ਨਹੀਂ ਹੋ ਰਹੀ ਇਹ ਚਰਚਾ? ਨਹੀਂ, ਹਾਲੇ ਇੱਕ ਚਰਚਾ ਨਹੀਂ ਹੋ ਰਹੀ, ਹਾਲੇ ਕਿਉਂਕਿ ਕਲੀਅਰ ਕੱਟ ਸਟੱਡੀ ਕੀਤੀ ਹੋਈ ਆ, ਅਸੀਂ ਡਿਸਕਸ਼ਨ 'ਚ ਉਹਨਾਂ ਨੂੰ ਹਰਾ ਚੁੱਕੇ ਹਾਂ। ਜਾਂ ਤਾਂ ਡਿਸਕਸ਼ਨ 'ਚ ਉਹ ਆਂਸਰ ਦਿੰਦੇ ਆ ਇੱਕ ਇੱਕ ਗੱਲ ਦਾ, ਸਾਡੀ ਉਹ ਗੱਲ ਦਾ ਡਿਸਕਸ਼ਨ 'ਚ ਆਂਸਰ ਨਹੀਂ ਹੋਇਆ। ਜਿਹੜਾ ਅਮੈਂਡਮੈਂਟਸ ਦਾ ਇਹ ਚਾਰਟ ਆ, ਇਹ ਸਾਨੂੰ ਇੱਕ ਪ੍ਰਪੋਜ਼ਲ ਅਲੱਗ ਭੇਜੀ ਗਈ ਆ ਰਿਟਰਨ ਤੌਰ 'ਤੇ, ਮੈਂ ਉਹਦੇ ਬਿਹਾਫ 'ਤੇ ਬੋਲ ਰਿਹਾ। ਜਿਹੜੇ ਰਿਟਰਨ ਪ੍ਰਪੋਜ਼ਲ ਭੇਜੀ ਆ ਡਿਸਕਸ਼ਨ ਦੇ ਵਿੱਚ, ਨੈਗੋਸ਼ੀਏਸ਼ਨ 'ਚ ਕੁਛ ਨਹੀਂ ਉਹ ਮੰਨਦੇ ਸੀਗੇ ਵੀ ਆਹ ਚੀਜ਼ ਹੈਗੀ ਆ, ਪੁਆਇੰਟ ਨੋਟ ਕਰਕੇ ਹੁਣ ਐਂਡ 'ਚ ਉਹਨਾਂ ਨੇ ਆਹ ਪੁਆਇੰਟ ਭੇਜੇ ਨੇ। ਇਸ ਤੋਂ ਬਾਅਦ ਆਹ ਪੁਆਇੰਟਸ ਨੂੰ ਵੀ ਅਸੀਂ ਡਿਸਕਸ਼ਨ 'ਚ ਕਲੀਅਰ ਕਰ ਦਾਂਗੇ ਵੀ ਤੁਹਾਡੀ ਇਹ ਅਮੈਂਡਮੈਂਟ ਹੋਣ ਤੋਂ ਬਾਅਦ ਵੀ ਇੱਕ ਪੈਰਾ ਲਿਖਦੇ ਆ ਤਾਂ ਜੋ 2 ਲਾਈਨਾਂ ਤੁਸੀਂ ਅਮੈਂਡਮੈਂਟ ਕਰ ਦੋਗੇ ਉਹ ਸਾਰੇ ਪੈਰੇ ਦਾ ਮਤਲਬ ਨਹੀਂ ਚੇਂਜ ਹੁੰਦਾ ਹੈਗਾ, ਤਾਂ ਉਸ ਨਾਲ ਲਾਅ ਬੜੇ ਟੇਢੇ ਮੇਢੇ ਢੰਗ ਨਾਲ ਇਹਨੂੰ ਵਰਤਿਆ ਜਾ ਰਿਹਾ। ਜੇ ਤੁਸੀਂ ਸਾਰਾ ਲਾਅ ਪੜਾਂਗੇ ਕਿਸੇ ਨੂੰ ਡਿਸਕਸ ਕਰਾਂਗੇ ਇੱਕ ਲਾਈਨ 'ਤੇ, ਤੁਹਾਨੂੰ ਐਂ ਲੱਗੂਗਾ ਵੀ ਇਹ ਲਾਅ ਇੱਕ ਲਾਈਨ ਚੇਂਜ ਕਰਕੇ ਵੀ ਨਹੀਂ ਉਹਦਾ ਅਰਥ ਚੇਂਜ ਹੋ ਰਹੇ। ਚਲੋ, ਜੇ ਏ ਪੀ ਐਮ ਸੀ ਮੰਡੀ ਉੱਤੇ ਲਾ ਲੈਂਦੀ ਹੈ ਟੈਕਸ ਲਾ ਲੈਂਦੀ ਹੈ ਤੇ ਜਾਊਗੀ ਕਿੱਥੇ? ਉਹ ਜਿਹੜੇ ਪ੍ਰਾਈਵੇਟ ਪਰਚੇਜ਼ਰ ਆ ਕੀ ਉਹ ਅਸੀਂ ਜਿਹੜੀ ਐਗਜ਼ਿਸਟ ਕਰਦੀਆਂ ਮੰਡੀਆਂ 'ਚ ਉਹਦੇ 'ਚ ਜਾਣਗੇ?
ਕੀ ਉਹਨਾਂ ਦੇ ਜਿਹੜੇ ਆੜਤੀਏ ਹੋਣਗੇ ਜਾਂ ਮਿਡਲਮੈਨ ਹੋਣਗੇ ਨਵੇਂ ਹੋਣਗੇ ਜਾਂ ਇਹ ਜਿਹੜੇ ਲਾਇਸੈਂਸ ਹੁਣ ਦਿੱਤੇ ਹੋਏ ਆ ਆੜਤ ਇਹ ਹੋਣਗੇ। ਠੀਕ ਹੈ, ਮੈਂ ਇੱਕ ਛੋਟਾ ਜਿਹਾ ਵਕਫਾ ਲੈ ਲਵਾਂ ਕਾਦੀਆਂ ਸਾਹਿਬ, ਜਿਵੇਂ ਕਾਦੀਆਂ ਸਾਹਿਬ ਦੱਸ ਰਹੇ ਸੀ ਇਹ ਲੀਗਲੀ ਵੀ ਉਸ ਕਾਨੂੰਨ ਨੂੰ ਪੜ ਰਹੇ ਆ, ਕਾਨੂੰਨੀ ਤੌਰ ਤੇ ਸਮਝਣਾ ਪਵੇਗਾ ਕਿ ਇਹ ਕਾਨੂੰਨ ਕਹਿੰਦੇ ਕੀ ਪਏ ਆ, ਇਹਨੂੰ ਵੀ ਸਮਝਣਾ ਪਵੇਗਾ, ਸਿਆਸੀ ਤੌਰ ਤੇ ਸਮਝਣਾ ਪਵੇਗਾ, ਉੱਥੇ ਕਾਨੂੰਨੀ ਤੌਰ ਤੇ ਵੀ ਸਮਝਣਾ ਪਵੇਗਾ, ਪਰ ਇਸ ਸਭ ਦੇ ਵਿਚਾਲੇ ਕੋਈ ਤਾਂ ਹੈ ਜਿਹੜਾ ਇਹਨਾਂ ਮੁੱਦਿਆਂ ਦੇ ਵਿਚਾਲੇ ਖਾਲਿਸਤਾਨ ਦੀ ਖੇਤੀ ਚਾਹੁੰਦਾ ਹੈ, ਕੋਈ ਤਾਂ ਹੈ ਜਿਹੜਾ ਪਾਕਿਸਤਾਨ ਅਤੇ ਚਾਈਨਾ ਨੂੰ ਇਸ ਵਿੱਚ ਐਂਟਰੀ ਦੇਣਾ ਚਾਹੁੰਦਾ ਹੈ। ਉਹ ਕੌਣ ਲੋਕ ਨੇ ਜਿਹੜੇ ਇਹ ਸਾਰੀਆਂ ਗੱਲਾਂ ਕਰਦੇ ਆ, ਕੀ ਅੰਦੋਲਨ ਨੂੰ ਤਾਰ ਫੀਡੋ ਕਰਨ ਦੀ ਇਹ ਕੋਸ਼ਿਸ਼ ਹੈ, ਕਿਹੜੀ ਧਿਰ ਹੈ ਜਿਹੜੀ ਉਹ ਇਹ ਸਵਾਲ ਚੁੱਕਦੀ ਪਈ ਹੈ ਅਤੇ ਕਿਹੜੀ ਧਿਰ ਹੈ ਉਸਦਾ ਜਵਾਬ ਹੈ ਜਿਹੜਾ ਕਿਸ ਤਰੀਕੇ ਨਾਲ ਦੇਣਾ ਚਾਹੇਗੀ। ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਕਰੂੰਗਾ। ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਕਿਸਾਨਾਂ ਅਤੇ ਕੇਂਦਰ ਚੜ੍ਹੀ, ਕਿਹੜੀ ਧਿਰ ਕਿੱਥੇ ਖੜ੍ਹੀ ਅਤੇ ਸਵਾਲ ਅਸੀਂ ਹਰਮੀਤ ਸਿੰਘ ਕਾਦੀਆਂ ਹਰੇ ਤੋਂ ਲੈ ਰਹੇ ਹਾਂ। ਕਾਦੀਆਂ ਸਾਹਿਬ, ਮੈਂ ਬ੍ਰੇਕ ਵਿੱਚ ਇੱਕ ਕਾਲਰ ਨਾਲ ਗੱਲ ਕਰ ਰਿਹਾ ਸੀਗਾ, ਹੁਣ ਤਾਂ ਔਨਲਾਈਨ ਨਹੀਂ ਹੈਗੇ ਸਾਡੇ ਨਾਲ, ਉਹਨਾਂ ਦਾ ਸਵਾਲ ਸੀਗਾ, ਕਹਿੰਦੇ ਵੀ ਤੁਸੀਂ ਲੋਕ ਸਾਡੇ ਬਾਰੇ ਉਹ ਕਹਿ ਰਹੇ ਆ ਕਿ ਤੁਸੀਂ ਲੋਕ ਦੂਜੀ ਧਿਰ ਨੂੰ ਸਵਾਲ ਨਹੀਂ ਕਰਦੇ, ਸਿਰਫ ਕਿਸਾਨਾਂ ਨੂੰ ਸਵਾਲ ਕਰੀ ਜਾਂਦੇ ਹੋ। ਕਾਦੀਆਂ ਸਾਹਿਬ, ਸਰ ਉਸ ਕਾਲਰ ਦਾ ਜੇ ਤੁਸੀਂ ਜਵਾਬ ਦੇਣਾ ਚਾਹੋ ਤਾਂ ਦੇ ਸਕਦੇ ਹੋ, ਬ੍ਰੇਕ ਵਿੱਚ ਤੁਸੀਂ ਸੁਣਦੇ ਪਏ ਸੀ ਉਹਨਾਂ ਨੂੰ। ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਤੁਸੀਂ ਦੋਨਾਂ ਨੂੰ ਸਵਾਲ ਕਰ ਸਕਦੇ ਹੋ, ਚੌਥਾ ਪਿੱਲਰ ਆ ਤੁਸੀਂ ਸਾਡੀ ਡੈਮੋਕ੍ਰੇਸੀ ਦਾ, ਦੋਨਾਂ ਨੂੰ ਸਵਾਲ ਕਰਨਾ ਤੁਹਾਡਾ ਫਰਜ਼ ਆ, ਤੁਹਾਨੂੰ ਸਹੀ ਰਿਪੋਰਟ ਕਰਨੀ ਗਰਾਊਂਡ ਤੱਕ ਜਾਣੀ ਫਰਕ ਆ, ਜੇ ਜਿੱਥੇ ਅਸੀਂ ਗਲਤ ਆ ਤੁਹਾਨੂੰ ਉਹ ਵੀ ਸਵਾਲ ਕਰਨਾ ਚਾਹੀਦਾ, ਜਿੱਥੇ ਸਰਕਾਰ ਜਾਂ ਕੋਈ ਵੀ ਪਾਰਟੀ ਹੋਰ ਕੋਈ ਗਲਤ ਆ ਉੱਥੇ ਵੀ ਸਵਾਲ ਕਰਨਾ ਚਾਹੀਦਾ, ਦੋਨੇ ਸਵਾਲ ਕਰਦੇ ਹੋ, ਆਜ਼ਾਦ ਹੋਣਾ ਚਾਹੀਦਾ ਇੱਕ ਜਰਨਲਿਜ਼ਮ ਨੂੰ, ਆਜ਼ਾਦੀ ਤਰੀਕੇ ਨਾਲ ਆਪਣੀ ਜਰਨਲਿਜ਼ਮ ਕਰਨੀ ਚਾਹੀਦੀ। ਨੇ ਕਾਦੀਆਂ ਸਾਹਿਬ ਉਹਨਾਂ ਤਰਕੇ ਸੀਗਾ, ਕਹਿੰਦੇ ਸਿਰਫ ਤੁਹਾਨੂੰ ਕਿਸਾਨਾਂ ਦਾ ਮੁੱਦਾ ਪਤਾ, ਤੁਹਾਡਾ ਪੱਖ ਕੀ ਹੈ, ਕਿਸਾਨਾਂ ਨੂੰ ਤੁਸੀਂ ਸਵਾਲ ਕਰੀ ਜਾਂਦੇ ਹੋ, ਦੂਜੀ ਧਿਰ ਨੂੰ ਸਵਾਲ ਨਹੀਂ ਕਰਦੇ, ਸਰ ਇਹ ਸਵਾਲ ਖੜੇ ਕੀਤੇ ਜਾ ਰਹੇ ਆ, ਹੁਣ ਕਿਸਾਨ ਜਿਹੜੇ ਉੱਥੇ ਜਾ ਕੇ ਦੂਜੀ ਧਿਰ ਨੂੰ ਸਵਾਲ ਕਰਦੇ, ਅਸੀਂ ਕਿਸਾਨਾਂ ਦੇ ਮੂੰਹੋਂ ਪੁੱਛਣਾ ਨਾ ਭਾਈ ਤੁਸੀਂ ਅੰਦਰ ਕੀ ਸਵਾਲ ਕੀਤੇ ਸੀਗੇ। ਬਿਲਕੁਲ ਬਿਲਕੁਲ ਬਿਲਕੁਲ, ਇਹਦੀ ਗੱਲ ਨਹੀਂ, ਉਹ ਕਈ ਵਾਰੀ ਕੋਈ ਭੁਲੇਖਾ ਪੈ ਗਿਆ ਹੋਣਾ ਕਿਸਾਨ ਵੀਰ ਨੂੰ, ਉਹਨੇ ਉਸ ਗੁੱਸੇ 'ਚ ਵਿਚਾਰਾ ਬਹੁਤ ਦੇਰ ਦੇ ਪ੍ਰੈਸ਼ਰ 'ਚ ਆਏ ਹੋਏ ਨੇ ਵੀ ਸਾਡੇ ਕਿਸਾਨ ਬੈਠੇ ਨੇ, ਸਾਡੇ ਬਾਹਰਲੇ ਵੀ NRI ਵੀ ਬਹੁਤ ਪ੍ਰੈਸ਼ਰ 'ਚ ਨੇ ਵੀ ਹੁਣ ਅੱਜ 12 ਤਰੀਕ ਹੋ ਗਈ ਤੇ ਘੱਟੋ ਘੱਟ 17 ਦਿਨ ਹੋ ਗਏ ਸਾਨੂੰ ਬੈਠੇ ਨੂੰ, 12 ਦਿਨ ਉਹ ਦੇਖਦੇ ਨੇ ਪਏ ਨੇ ਵੀ। ਚਲੋ ਚਲੋ ਜੀ, ਰੋਸ ਹੋਣਾ ਚਾਹੀਦਾ, ਗੁੱਸਾ ਹੋਣਾ ਚਾਹੀਦਾ, ਪਰ ਉਹਦੇ ਵਿੱਚ ਤਰਕ ਵੀ ਹੋਣਾ ਚਾਹੀਦਾ। ਕਾਦੀਆਂ ਸਾਹਿਬ, ਮੇਰਾ ਸਵਾਲ ਹੈ ਸਰ, ਇਸ ਸਾਰੇ ਮੁੱਦੇ ਦੇ ਵਿੱਚ ਖਾਲਿਸਤਾਨ ਵਾਲੀ ਖੇਤੀ ਕੌਣ ਚਾਹੁੰਦਾ ਸਰ, ਇਹ ਖਾਲਿਸਤਾਨ ਵਾਲਾ ਏਜੰਡਾ ਕੌਣ ਪ੍ਰੋਪੇਗੇਟ ਕਰਨਾ ਚਾਹੁੰਦਾ? ਕਾਦੀਆਂ ਸਾਹਿਬ, ਇਹ ਸਵਾਲ ਵੈਸੇ ਤੁਹਾਨੂੰ ਪਸੰਦ ਨਹੀਂ ਆਊਗਾ, ਪਰ ਇਹ ਸਵਾਲ ਪੁੱਛਣ ਲਾਜ਼ਮੀ ਹੈ। ਨਹੀਂ, ਪਸੰਦ ਆਉਣ ਵਾਲੀ ਗੱਲ ਨਹੀਂ, ਇਹ ਸਾਡਾ ਬਯਾਨ ਸਾਡੇ ਜਿਹੜੀ ਐਜੂਟੇਸ਼ਨ ਨੂੰ ਖਰਾਬ ਕਰਨ ਦੀ ਜਿਹੜੀ ਗੱਲ ਆ ਇਹ ਉਹ ਮੁੱਦਾ, ਇਸ ਮੁੱਦੇ ਤੋਂ ਇਲਾਵਾ ਸਾਡੀ ਐਜੂਟੇਸ਼ਨ 'ਚ ਕੋਈ ਇੱਕ ਕੋਈ ਉਂਗਲ ਨਹੀਂ ਚੱਕ ਸਕਿਆ। ਇਹ ਜਿਹੜੇ ਸਰਕਾਰਾਂ ਨੇ ਏਜੰਸੀ ਨੇ ਉਹ ਇਸ ਪਾਸੇ ਲੈ ਕੇ ਜਾਣਾ ਚਾਹੁੰਦੀਆਂ ਵੀ ਇਹ ਕਿਸਾਨ ਮੁੱਦਾ ਬਹੁਤ ਇੰਪੋਰਟੈਂਟ ਆ, ਇਹ ਪਹਿਲੀ ਲੜਾਈ ਆ ਜਿਹੜੀ ਆਪਾਂ ਕੱਲ੍ਹ ਦੁਬਾਰਾ ਰਿਪੀਟ ਕਰ ਲਈ, ਕਦੀ ਫਿਰ ਵੀ ਤੁਹਾਡੀ ਡਿਬੇਟ ਕੀਤੀ ਹੋਊਗੀ ਵੀ ਪਹਿਲੀ ਲੜਾਈ ਆ 47 ਤੋਂ ਬਾਅਦ ਜਿਹੜੀ ਨਾ ਧਰਮ 'ਤੇ ਆ, ਨਾ ਜਾਤ ਪਾਤ 'ਤੇ ਆ, ਸਿੱਧੀ ਆਰਥਿਕਤਾ 'ਤੇ ਆ, ਨਾ ਕੋਈ ਦੇਸ਼ ਦੀ ਗੱਲ ਆ, ਨਾ ਕੋਈ ਵੰਡ ਦੀ ਗੱਲ ਆ, ਅਸੀਂ ਤਾਂ ਕਿਸਾਨ ਆ, ਆਪਣੀ ਸਰਕਾਰ ਤੋਂ ਅਸੀਂ ਭਾਅ ਲੈਣ ਆਏ ਹਾਂ, ਫਸਲਾਂ ਦੇ ਜ਼ਮੀਨਾਂ ਬਚਾਉਣ ਆਏ ਹਾਂ, ਅੱਗੇ ਤੋਂ ਜਿਹੜੀਆਂ ਜ਼ਮੀਨਾਂ ਦੇ ਲਾਅ ਬਣਨੇ ਨੇ ਉਹਨਾਂ ਨੂੰ ਠੀਕ ਕਰਾਉਣ ਆਏ ਹਾਂ, ਜੇ ਅਸੀਂ ਇੰਡੀਅਨ ਆ ਤਾਂ ਹੀ ਇੰਡੀਅਨ ਲਾਅ ਚੇਂਜ ਕਰਾਉਣ ਆਏ ਆ ਨਾ, ਜੇ ਇੰਡੀਅਨ ਲਾਅ ਨੂੰ ਮੰਨਦੇ ਹਾਂ ਅਸੀਂ ਵੀ ਇਹ ਕੋਨਸਟੀਟਿਊਸ਼ਨ ਸਾਡਾ ਲਾਅ ਆ ਸਾਡਾ ਅਸੀਂ ਓਬੇ ਕਰਨਾ, ਉਹਨੂੰ ਅੱਜ ਲਾਅ ਦੇ ਵਿੱਚ ਕੋਈ ਫਰਕ ਪੈ ਰਿਹਾ ਤਾਂ ਅਸੀਂ ਆਪਣੇ ਹਿਸਾਬ ਨਾਲ ਲਾਅ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਕਹਿੰਦੇ ਆ ਵੀ ਕਿਸਾਨਾਂ ਦੇ ਵਾਸਤੇ ਲਾਅ ਬਣਾਇਆ ਗਿਆ ਤਾਂ ਫਿਰ ਕਿਸਾਨ ਆਪ ਆ ਕੇ ਇਹ ਲਾਅ ਨੂੰ ਚੇਂਜ ਕਰਾਉਣਾ ਚਾਹੁੰਦੇ ਨੇ, ਹੋਰ ਇਹਦੇ 'ਚ ਕੋਈ ਗੱਲ ਨਹੀਂ। ਜਿਹੜੇ ਇਹ ਖਾਲਿਸਤਾਨੀ ਮੁੱਦੇ, ਕਦੀ ਨਕਸਲਾਈਟ, ਕਦੀ ਅਰਬਨ ਨਕਸਲਾਈਟ ਕਿਹਾ ਜਾਂਦਾ, ਇਹ ਗਲਤ ਚੀਜ਼ਾਂ ਨੇ, ਇਹਨਾਂ ਦੀ ਪੋਲਿਟਿਕਸ ਸੀਗੀਆਂ, ਹੁਣ ਉਹ ਚੀਜ਼ਾਂ ਮਗਰ ਰਹਿ ਗਈਆਂ, ਪਰ ਮੈਂ ਹੁਣ ਇਹ ਕਹਿੰਦਾ ਵੀ ਉਹਨਾਂ ਨੂੰ ਕਲੈਰਿਟੀ ਹੋ ਚੁੱਕੀ ਆ, ਪੂਰੇ ਭਾਰਤ ਦੇ ਕਿਸਾਨ ਜਦੋਂ ਸਾਡੇ ਨਾਲ ਹੀ ਖੜ ਗਏ, ਜਦੋਂ ਪੰਜਾਬ ਦਾ ਇਕੱਲਾ ਕਿਸਾਨ ਸੀ ਉਹਦੇ 'ਤੇ ਐਲੀਗੇਸ਼ਨ ਲੱਗ ਸਕਦਾ ਸੀ, ਪੂਰੇ ਭਾਰਤ 'ਤੇ ਐਲੀਗੇਸ਼ਨ ਨਹੀਂ ਲੱਗ ਸਕਦਾ, ਪੂਰਾ ਭਾਰਤ ਨਹੀਂ ਖਾਲਿਸਤਾਨ ਚਾਹੁੰਦਾ, ਉਹ ਇਹ ਲਾਅ ਨੂੰ ਚੇਂਜ ਕਰਾਉਣਾ ਚਾਹੁੰਦਾ, ਇਹ 3 ਲਾਅ, 2 ਆਰਡੀਨੈਂਸ, ਇਹਨਾਂ ਦੇ ਉੱਤੇ ਲੜਾਈ ਆ, ਇਹਨਾਂ 'ਤੇ ਸਾਡਾ ਫੋਕਸ ਆ, ਇਹ ਤੋਂ ਇਲਾਵਾ ਕੋਈ ਫੋਕਸ ਤੋਂ ਬਾਹਰ ਨਹੀਂ ਹੈ। ਹਰਮੀਤ ਸਿੰਘ ਕਾਦੀਆਂ, ਜਿਸ ਤਰੀਕੇ ਨਾਲ ਟਿਕਰੀ ਬਾਰਡਰ 'ਤੇ ਵੀ ਉੱਥੇ ਨਾਅਰੇਬਾਜ਼ੀ ਹੋਈ ਹੈ, ਜਿਸ ਤਰੀਕੇ ਨਾਲ ਇਹ 10 ਦਸੰਬਰ ਨੂੰ ਜਿਹੜਾ ਮਨੁੱਖੀ ਅਧਿਕਾਰ ਦਿਵਸ ਸੀਗਾ ਉਸ ਦਿਨ 'ਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਆ, ਜਿਹੜੇ ਉੱਥੇ ਪੋਸਟਰ ਬੈਨਰ ਲਹਿਰਾਏ ਗਏ ਆ, ਹਰਮੀਤ ਸਿੰਘ ਕਾਦੀਆਂ। ਬਿਲਕੁਲ, ਉਹ ਜਿਹੜੇ ਪੋਸਟਰ ਬੈਨਰ ਲਾਏ ਗਏ ਆ ਸਾਡੀ ਸਾਂਝੀ ਸਟੇਜਾਂ ਤੋਂ ਕਿਤੇ ਨਹੀਂ ਲਾਏ ਗਏ, ਨਾ ਸਾਡੀ ਸਾਂਝੀ ਸਟੇਜਾਂ 32 ਜਥੇਬੰਦੀਆਂ ਦੇ ਸਾਂਝੀ ਸਟੇਜ ਤੋਂ, ਨਾ ਸਾਡੇ ਕਿਤੇ ਵੀ ਕਿਸੇ ਸਾਡੇ ਕਿਸਾਨ ਤੋਂ। ਉਹ ਇੱਕ ਅਲੱਗ ਜਥੇਬੰਦੀ ਆ, ਉਹ BKU ਗ੍ਰਾਹਾਂ, ਉਹਨਾਂ ਦੀ ਸਟੇਜਾਂ ਤੇ ਲੱਗੇ ਸੀ, ਉਹਨਾਂ ਨੇ ਉਹ ਹਿਊਮਨ ਰਾਈਟਸ ਦੇ ਉੱਤੇ ਆਪਣੇ ਲਾਏ ਆ, ਉਹਨਾਂ ਨੂੰ ਤੁਸੀਂ ਇਹ ਕੁਐਸਚਨ ਪੁੱਛ ਸਕਦੇ ਹੋ, ਸਾਡੇ ਵੱਲੋਂ ਇਹ ਕੋਈ ਇਹੋ ਜਿਹੀ ਨਾ ਹਰਕਤ ਕੀਤੀ ਗਈ ਆ, ਨਾ ਕੀਤੀ ਜਾਊਗੀ। ਤੁਸੀਂ ਕਿਨਾਰਾ ਕਰ ਰਹੇ ਹੋ ਸਰ, ਕਿਨਾਰਾ ਕਰ ਰਹੇ ਹੋ ਜਥੇਬੰਦੀ ਸਿੰਘਾਂ, ਤੁਸੀਂ ਕਿਨਾਰਾ ਕਰ ਰਹੇ ਹੋ ਇਹਨਾਂ ਮੁੱਦਿਆਂ ਤੋਂ? ਹਾਂਜੀ, ਇਹਨਾਂ ਮੁੱਦਿਆਂ ਤੋਂ ਕਿਨਾਰਾ ਕਰ ਰਹੇ ਹੋ ਤੁਸੀਂ ਜਿਹੜੇ ਉੱਥੇ ਬੈਨਰ ਪੋਸਟਰ ਲਾਏ ਗਏ ਆ? ਨਹੀਂ, ਮੈਨੂੰ ਪੁੱਛੋ, ਸਾਡੀ ਸਟੇਜ ਤੇ ਲੱਗੇ ਹੀ ਨਹੀਂ ਹੈਗੇ, ਦੋਨੇ ਸਟੇਜ
ਬੀਕੇ ਜੂ ਗਰਾਹਾਂ ਦੀ ਸਟੇਜ ਤੇ ਲੱਗੇ ਆ ਉਹਨਾਂ ਦੇ ਬੰਦੇ ਹੱਥ ਨੇ ਫੜਿਆ ਸਾਡਾ ਮੁੱਦਾ ਹੀ ਨਹੀਂ ਹੈਗਾ ਕਿਉਂਕਿ ਅਸੀਂ ਨਾ ਇਤਕੀ ਫੋਕਸ ਹੋ ਕੇ ਆਏ ਹੋਏ ਆ ਅਸੀਂ ਆਪਣੇ ਮੁੱਦਿਆਂ ਤੇ ਵੀ ਫੋਕਸ ਹੋ ਕੇ ਆਏ ਹੋਏ ਆ ਵੀ ਕਿਹੜੇ ਮੁੱਦੇ ਵਾਸਤੇ ਅਸੀਂ ਲੜ ਰਹੇ ਆ ਹੁਣ ਸਾਡੀ ਉਹ ਲੜਾਈ ਇੱਕਦਮ ਸਿਰੇ ਤੇ ਪਹੁੰਚੀ ਪਈ ਆ ਤਿੰਨ ਲਾਅ ਤੇ ਦੋ ਆਰਡੀਨੈਂਸ ਦੇ ਉੱਤੇ ਅਸੀਂ ਇਸ ਫੋਕਸ ਤੋਂ ਕਿਤੇ ਪਾਸੇ ਹੋਰ ਗੱਲ ਕਰਨੀ ਨਹੀਂ ਨਾ ਕਰਨੀ ਇਹ 32 ਜਥੇਬੰਦੀਆਂ 'ਚ ਫੈਸਲਾ ਹੋਇਆ ਹੋਇਆ ਵੀ ਇਸ ਫੋਕਸ ਤੋਂ ਇਲਾਵਾ ਕਿਉਂਕਿ ਇਹ 32 ਜਥੇਬੰਦੀਆਂ 'ਚ ਜੁੜੀਆਂ ਨੇ ਜਾਂ ਇੱਕ ਮੰਚ ਤੇ ਆਈਆਂ ਨੇ ਉਹਦਾ ਰੀਜ਼ਨ ਹੀ ਇਹ ਆ ਵੀ ਇਹ ਤਿੰਨ ਲਾਅ ਤੇ ਦੋ ਆਰਡੀਨੈਂਸ ਨੂੰ ਵਾਪਸ ਕਰਾਉਣਾ ਇਹੀ ਮੁੱਦਾ ਪੰਜਾਬ 'ਚ ਲੈ ਕੇ ਚੱਲੇ ਸੀ ਇਹੀ ਮੁੱਦਾ ਅੱਜ ਤੱਕ ਹੈਗਾ ਇਹ ਤੋਂ ਬਾਹਰ ਕੋਈ ਮੁੱਦਾ ਹਰੇਕ ਆਪਣੀ ਜਥੇਬੰਦੀ ਦਾ ਅਲੱਗ-ਅਲੱਗ ਹੋ ਸਕਦਾ ਪਰ ਜਿਹੜਾ 32 ਜਥੇਬੰਦੀਆਂ ਦਾ ਗੁੱਟ ਆ ਉਹਨਾਂ ਦਾ ਸੰਯੁਕਤ ਤੌਰ ਤੇ ਜਿਹੜਾ ਫੈਸਲੇ ਆਉਂਦੇ ਆ ਉਹਨਾਂ 'ਚ ਇਹ ਜਿਹੇ ਫੈਸਲੇ ਕਿਤੇ ਨਹੀਂ ਹੋ ਸਕਦੇ ਹਰਮੀ ਸਿੰਘ ਕਾਦੀਆ ਜੋ ਹੁਣ ਤੱਕਰ ਹੋਇਆ ਜਿੰਨੀਆਂ ਬੈਠਕਾਂ ਹੋਈਆਂ ਬੈਠਕ ਤੋਂ ਬਾਅਦ ਗੱਲ ਮਤੇ ਤੱਕ ਆਈ ਤਜਵੀਜ਼ ਸੋਧਾ ਤੱਕ ਆਈ ਕਾਦੀਆ ਸਾਹਿਬ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਕੁਛ ਅੱਗੇ ਵਧੇ ਹੋ ਜਾਂ ਸਰਕਾਰ ਕੋਈ ਪਿੱਛੇ ਹਟੀ ਆ ਜਾਂ ਸਰਕਾਰ ਕੁਛ ਅੱਗੇ ਵਧੀ ਆ ਤੁਸੀਂ ਪਿੱਛੇ ਕੋਈ ਪਿੱਛੇ ਹਟੇ ਹੋ ਕੀ ਲੱਗਦਾ ਕਿ ਤੁਹਾਨੂੰ ਹਾਲੇ ਅਸੀਂ ਅੱਧੇ ਤਾਂ ਉਦੋਂ ਵਧ ਗਏ ਸੀ ਥੋੜੇ ਜਿਹੜਾ 5 ਮੈਂਬਰੀ ਕਮੇਟੀ ਕਹਿੰਦੇ ਸੀ ਅਸੀਂ ਸਭ ਤੋਂ ਵੱਡੀ ਸੈਂਟਰਲ ਦੀ ਕਮੇਟੀ ਬਣਾਤੀ ਸੀ ਵੀ ਸਾਰੇ ਹੀ ਆਵਾਂਗੇ ਉਹਦੇ ਨਾਲ ਅਸੀਂ ਹੁਣ 40 ਮੈਂਬਰੀ ਕਮੇਟੀ ਬਣਾਤੀ ਆ ਭਾਰਤ ਦੇ ਵੀ 8 ਬੰਦੇ ਲੈ ਲਏ ਤੇ ਉਹ 'ਚ ਅਸੀਂ ਅੱਗੇ ਵਧੇ ਹਾਂ ਨੈਗੋਸ਼ੀਏਸ਼ਨ 'ਚ ਅਸੀਂ ਅੱਗੇ ਵਧੇ ਹਾਂ ਵੀ ਅਸੀਂ ਉਹਨਾਂ ਨੂੰ ਟੇਬਲ ਟਾਕ 'ਚ ਹਰਾਇਆ ਉਹਨਾਂ ਨੂੰ ਇੱਕ ਵੀ ਆਨਸਰ ਨਹੀਂ ਆਇਆ ਇੱਕ ਲਾਅ ਦੇ ਵੀ 50 ਦਿਨਾਂ ਦੇ ਵਿੱਚ ਵਿੱਚ 3 ਮੀਟਿੰਗਾਂ ਦੇ ਵਿੱਚ ਵਿੱਚ ਉਹਨਾਂ ਨੂੰ ਇਹ ਪ੍ਰਪੋਜ਼ਲ ਤਿਆਰ ਕਰਨੀ ਪੈ ਗਈ ਵੀ ਹਾਂ ਇਹ 9 ਅਮੈਂਡਮੈਂਟਸ ਹੋ ਸਕਦੀਆਂ ਨੇ ਅਸੀਂ ਕਰਨ ਨੂੰ ਤਿਆਰ ਹਾਂ ਇਹੀ ਗੱਲ 60-70 ਦਿਨ ਪਹਿਲਾਂ ਪੰਜਾਬ 'ਚ ਬੈਠੇ ਸੀ ਉਦੋਂ ਆਹੀ ਸਮਝਾ ਰਹੇ ਸੀਗੇ ਜਦੋਂ ਇਹਨਾਂ ਲੀਡਰ ਜਾ ਕੇ ਇਹਨਾਂ ਦੇ ਬੈਨੀਫਿਟ ਦੱਸ ਰਹੇ ਸੀਗੇ ਇਹ ਚੀਜ਼ 'ਚ ਸਫਲ ਹੋਏ ਆ ਲੋਕਾਂ ਨੂੰ ਦੱਸਣ 'ਚ ਸਫਲ ਹੋਏ ਆ ਵੀ ਸਰਕਾਰ ਤੋਂ ਗਲਤੀ ਹੋਈ ਹੋਈ ਆ ਸਿਰਫ ਮੰਨ ਨਹੀਂ ਰਹੀ ਇੱਕ ਮਿੰਟ ਕਾਦੀਆ ਤੁਹਾਨੂੰ ਰੋਕਣਾ ਚਾਹੁੰਗਾ ਇੱਕ ਕਾਲਰ ਨੇ ਸਾਡੇ ਨਾਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੇਪੀ ਸਿੰਘ ਜੀ ਕਾਦੀਆ ਸਾਹਿਬ ਸਤਿ ਸ਼੍ਰੀ ਅਕਾਲ ਵਿਊਜ਼ ਨੂੰ ਵੀ ਸਤਿ ਸ਼੍ਰੀ ਅਕਾਲ ਸਰ ਕੌਣ ਬੋਲ ਰਹੇ ਜੀ ਕਿੱਥੋਂ ਬੋਲ ਰਹੇ ਜੀ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ ਮੈਂ ਹਰਦੇਵ ਸਿੰਘ ਬੋਲ ਰਿਹਾ ਨਿਊਯਾਰਕ ਲੌਂਗ ਆਇਲੈਂਡ ਤੋਂ ਹਾਂਜੀ ਹਰਦੇਵ ਸਿੰਘ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ ਜੀ ਹਾਂਜੀ ਥੈਂਕ ਯੂ ਜੀ ਕੇਪੀ ਸਿੰਘ ਜੀ ਮੈਂ ਜੇ ਮੈਨੂੰ ਗਲਤ ਨਾ ਸਮਝ ਲੱਗੀ ਹੋਏ ਕਿ ਕਾਦੀਆ ਸਾਹਿਬ ਨੇ ਕਿਹਾ ਭਈ ਹੁਣ ਜਥੇਬੰਦੀਆਂ ਵੀ ਇਹ ਸੋਚ ਰਹੀਆਂ ਨੇ ਇਹ ਗੱਲ ਚੱਲ ਪਈ ਉਹਨਾਂ ਵਿੱਚ ਭਈ ਕਿੱਥੋਂ ਤੱਕ ਸਾਨੂੰ ਮੰਨਣਾ ਚਾਹੀਦਾ ਕੀ ਇਹ ਗੱਲ ਸਹੀ ਆ ਇਹਨਾਂ ਦੇ ਕੇਪੀ ਸਿੰਘ ਜੀ ਤੁਸੀਂ ਵੀ ਸੁਣੀ ਆ ਹਾਂਜੀ ਹਾਂਜੀ ਕਾਦੀਆ ਸਾਹਿਬ ਤੁਸੀਂ ਸਵਾਲ ਸੁਣ ਲਿਆ ਇਹਨਾਂ ਦਾ ਹਰਦੇਵ ਸਿੰਘ ਹਰਾਂ ਦਾ ਇੱਕ ਵਾਰ ਰਿਪੀਟ ਕਰ ਦਿਓ ਜੀ ਕਲੀਅਰ ਹੋ ਜੂ ਹਾਂ ਹਰਦੇਵ ਸਿੰਘ ਜੀ ਰਿਪੀਟ ਕਰ ਦਿਓ ਜੀ ਸਵਾਲ ਆਪਣਾ ਹਾਂਜੀ ਤੁਸੀਂ ਇਹਨਾਂ ਨੂੰ ਜੋ ਕੁਐਸਚਨ ਪੁੱਛ ਰਹੇ ਸੀਗੇ ਭਈ ਕਿੱਥੋਂ ਤੱਕ ਮੰਨਣਾ ਚਾਹੀਦਾ 2-1 ਚ ਜਾਂ ਕਿਤੇ ਵੀ ਤੇ ਇਹਨਾਂ ਦਾ ਜਵਾਬ ਸੀ ਭੀ ਜਥੇਬੰਦੀਆਂ ਦੇ ਵਿੱਚ ਵੀ ਇਹ ਗੱਲ ਚੱਲ ਪਈ ਆ ਭੀ ਕਿੱਥੋਂ ਤੱਕ ਸਾਨੂੰ ਮੰਨਣਾ ਚਾਹੀਦਾ ਕਿੱਥੋਂ ਤੱਕ ਨੈਗੋਸ਼ੀਏਸ਼ਨ ਤੇ ਹੋਣਾ ਚਾਹੀਦਾ ਇਹਦੇ ਵਿੱਚ ਮੈਂ ਕਾਦੀਆ ਸਾਹਿਬ ਨੂੰ ਪੁੱਛਣਾ ਚਾਹੁੰਦਾ ਭੀ ਕਾਦੀਆ ਸਾਹਿਬ 17 ਦਿਨ ਹੋ ਗਏ ਜਾਂ 2 ਮਹੀਨੇ ਪਹਿਲਾਂ ਵੀ ਪੰਜਾਬ 'ਚ ਲਾਈ ਰੱਖੇ ਨੇ ਆਪਾਂ ਸਭ ਕੁਛ ਕੀਤਾ ਇੰਨਾ ਵੱਡਾ ਅੰਦੋਲਨ ਜਿਹੜਾ ਖਿੱਚ ਕੇ ਤੁਸੀਂ ਇੱਥੋਂ ਤੱਕ ਲੈ ਆਇਓ ਦਿੱਲੀ ਦੀਆਂ ਬਰੂਹਾਂ ਤੱਕ ਤੇ ਜੇ ਇਹ ਗੱਲ ਹੁਣ ਜਥੇਬੰਦੀਆਂ ਦੇ ਮਨ ਵਿੱਚ ਆਉਂਦੀ ਆ ਤੇ ਕੀ ਲੀਡਰ ਥੱਕ ਗਏ ਨੇ ਜਥੇਬੰਦੀਆਂ ਦੇ ਜਾਂ ਅੰਦੋਲਨਕਾਰੀ ਥੱਕ ਗਏ ਨੇ ਕਿਉਂ ਇਹ ਗੱਲ ਆਈ ਆ ਇਹਦੇ ਨਾਲ ਹੀ ਮੈਂ ਇੱਕ ਹੋਰ ਹਾਂਜੀ ਹਾਂਜੀ ਬੋਲੋ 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 ਮੈਂ ਇੱਕ ਗੱਲ ਇਹ ਹੋਰ ਮੈਂ ਕਹਿੰਦਾ ਜੇ ਕਿ ਸਾਰੀ ਦੁਨੀਆ ਦੇ ਕਿਸਾਨ ਜਿਹੜੇ ਨੇ ਇੰਡੀਆ ਤੋਂ ਬਾਹਰ ਬੈਠੇ ਜਿਹੜੇ ਨੇ ਸਾਰੀ ਦੁਨੀਆ ਏਡੇ ਜ਼ੋਰ ਸ਼ੋਰ ਨਾਲ ਏਡੇ ਪੱਕੀ ਤੁਹਾਡੇ ਪਿੱਛੇ ਲੱਗ ਚੁੱਕੀ ਆ ਤੇ ਜੇ ਹੁਣ ਉਹ ਗੱਲ ਨਾ ਹੋਵੇ ਲੀਡਰਾਂ ਵੱਲੋਂ ਮੈਨੂੰ ਵੈਸੇ ਮੈਂ ਇਹਨਾਂ ਦੀ ਜਾਣਦਾਰੀ 'ਤੇ ਸ਼ੱਕ ਨਹੀਂ ਕਰਦਾ ਮੈਂ ਮਾਫ਼ੀ ਮੰਗ ਲਾਂ ਪਹਿਲਾਂ ਹੀ ਕਿ ਐਸੀ ਗੱਲ ਨਾ ਹੋਵੇ ਕਿ ਜਿਹੜੇ ਕਹਿੰਦੇ ਸੀ ਲੜਾਂਗੇ ਨਾਲ ਤੇਰੇ ਉਹ ਛੱਡ ਕੇ ਮੈਦਾਨ ਭੱਜ ਗਏ ਅਤੇ ਦੂਜੀ ਗੱਲ ਜੇ ਕੋਈ ਇਹੋ ਜਿਹੀ ਗੱਲ ਕੱਚੀ ਰਹਿ ਗਈ ਅਤੇ ਜਿਸ ਤਰ੍ਹਾਂ ਲੌਂਗੋਵਾਲ ਸਮਝੌਤੇ 'ਚ ਲੌਂਗੋਵਾਲ ਦਾ ਹਾਲ ਹੋਇਆ ਸੀ ਅਤੇ ਇਹ ਸਾਡੇ ਮਾਣਯੋਗ ਸਤਿਕਾਰਯੋਗ ਆਗੂਆਂ ਦਾ ਵੀ ਉਹ ਹਾਲ ਹੋਊਗਾ ਲੌਂਗੋਵਾਲ ਵਾਲਾ ਸੋ ਇਹਦੇ ਪਿੱਛੇ ਕਿੰਨਾ ਕੁ ਤੁਸੀਂ ਪਰਪੱਕ ਰਹਿੰਦੇ ਹੋ ਮੈਂ ਸਿਰਫ ਬੇਨਤੀ ਕਰਨਾ ਚਾਹੁੰਦਾ ਵੀ ਜਿੰਨੇ ਤੁਹਾਡੇ ਪਿੱਛੇ ਬਲ ਹੈ ਦੁਨੀਆ ਦਾ ਪੰਜਾਬ ਕਿਸਾਨਾਂ ਦਾ ਉਹਦੇ 'ਚ ਤੁਹਾਨੂੰ ਥਿਰਕਣਾ ਨਹੀਂ ਚਾਹੀਦਾ ਨਾ ਤੁਸੀਂ ਥਿਰਕੋਗੇ ਨਹੀਂ ਪਰ ਲੋਕਾਂ ਦੀ ਆਸ ਤੁਹਾਡੇ ਤੋਂ ਇਹ ਆ ਵੀ ਕਿਤੇ ਥਿਰਕਣਾ ਜਾਇਓ ਥੈਂਕ ਯੂ ਵੈਰੀ ਮੱਚ ਫੋਰ ਦਾ ਟਾਈਮ ਕਾਦੀਆ ਸਾਹਿਬ ਸਵਾਲ ਸੁਣ ਗਿਆ ਜੀ ਤੁਹਾਨੂੰ ਹਾਂਜੀ ਇੱਕ ਤਾਂ ਗੱਲ ਇਹ ਆ ਵੀ ਥਿੜਕਣ ਵਾਲੀ ਸਾਡੇ ਕਿਸਾਨ ਜਥੇਬੰਦੀਆਂ 'ਚ ਕਿਤੇ ਕੋਈ ਇਹੋ ਜਿਹੀ ਗੱਲ ਨਹੀਂ ਸਾਰੇ ਜਥੇਬੰਦੀਆਂ ਪੂਰੀਆਂ ਨੌ ਬਰ ਨੌ ਤਿਆਰ ਪਈਆਂ ਨੇ ਜਿਹੜਾ ਸਾਥ ਦੇਣ ਦੀ ਗੱਲ ਆ ਸਾਥ ਪੰਜਾਬ ਦੇ ਹਰਿਆਣੇ ਤੇ ਜਾਂ ਹੋਰ ਕਿਸਾਨਾਂ ਤੋਂ ਬਹੁਤ ਮਿਲ ਰਿਹਾ NRI ਵੀਰਾਂ ਦਾ ਬਹੁਤ ਵੱਡਾ ਭਰੋਸਾ ਮਿਲ ਰਿਹਾ ਉਹਦੀ ਕੋਈ ਕਮੀ ਨਹੀਂ ਹੈ ਪਰ ਗੱਲ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਗੱਲ ਜੇ ਆਪਾਂ ਕਿਤੇ ਨੈਗੋਸ਼ੀਏਸ਼ਨ ਕਰਨ ਜਾਂਦੇ ਹਾਂ ਜੇ ਤਾਂ 100% ਤੁਸੀਂ ਮੰਨ ਜਾਂਦੇ ਹੋ ਫਿਰ ਤਾਂ ਹੈ ਹੀ ਸਹੀ ਆ ਅਸੀਂ ਤਾਂ ਕਹਿ ਰਹੇ ਹਾਂ ਵੀ 3 ਲਾਅ ਵਾਪਸ ਲਵੋ 2 ਆਰਡੀਨੈਂਸ ਵਾਪਸ ਲਵੋ ਉਹਨਾਂ ਨੇ ਹੁਣ ਅਮੈਂਡਮੈਂਟਾਂ ਦੀ ਗੱਲ ਕਰ ਲਈ ਜਿਹਦੇ 'ਚ ਐਗਜ਼ੈਂਪਟ ਕਰਦੇ ਆ ਜੇ ਉਹ
ਕਿਸਾਨਾਂ ਨੂੰ ਪਰਾਲੀ ਤੇ ਤਾਂ ਉਹ ਲਾਅ ਸਾਡੇ ਵਾਸਤੇ ਖਤਮ ਆ 2020 ਵੈਸੇ 5 ਤਰੀਕ ਨੂੰ ਖਤਮ ਆ ਕਾਦੀਆ ਸਾਹਿਬ ਕਾਦੀਆ ਸਾਹਿਬ ਕਾਦੀਆ ਸਾਹਿਬ ਉੱਤੇ ਵਾਪਸ ਲੈਣ ਦੀ ਗੱਲ ਨਹੀਂ ਜੇ ਵਾਪਸ ਲੈਂਦੇ ਆ ਕਾਦੀਆ ਸਾਹਿਬ ਉਹਨਾਂ ਦਾ ਸਵਾਲ ਸੀਗਾ ਜਿਹੜਾ ਸਵਾਲ ਮੈਂ ਤੁਹਾਨੂੰ ਕੀਤਾ ਸੀ 2-1 ਵਾਲਾ ਜਿਸ ਤਰੀਕੇ ਤੁਸੀਂ ਕਿਹਾ ਸੀ ਹਜੇ ਇਹੋ ਜਿਹਾ ਮੰਥਨ ਨਹੀਂ ਚੱਲ ਰਿਹਾ ਉਹਨਾਂ ਦੀ ਕਲੈਰਿਟੀ ਚਾਹ ਰਹੇ ਉਹ ਹਰਦੇਵ ਸਿੰਘ ਜੀ ਹਾਂਜੀ ਉਹਦੀ ਕਲੈਰਿਟੀ ਇਹ ਹੈ ਨਾ ਜੀ ਮੰਥਨ ਚੱਲ ਰਿਹਾ ਮੰਥਨ ਤਾਂ ਹਰ ਚੀਜ਼ ਦਾ ਕਰਨਾ ਜਿਹੜਾ ਇਹ ਗੱਲ ਕਰਦੇ ਫੈਸਲਾ ਫੈਸਲਾ ਤਾਂ 30-32 ਮੰਡੀਆਂ ਬਾਹਰ ਆ ਕੇ ਲੈਂਦੀਆਂ ਨੇ ਤੁਸੀਂ ਅੰਦਰ ਮੰਥਨ ਦੀ ਗੱਲ ਕਰਦੇ ਆ ਮੰਥਨ ਹਰ ਪੁਆਇੰਟ ਤੇ ਹੁੰਦਾ ਹੁੰਦਾ ਜੀ ਹਰ ਚੀਜ਼ ਤੇ ਡਿਸਕਸ਼ਨ ਹੋਣੀ ਚਾਹੀਦੀ ਆ ਵੀ ਕਿੰਨੀ ਨੈਗੋਸ਼ੀਏਸ਼ਨ ਆ ਹਾਲੇ ਤੱਕ ਤਾਂ ਸਾਡੀ ਨੈਗੋਸ਼ੀਏਸ਼ਨ ਦੀ ਜਿਹੜੀ ਬਣੀ ਆ ਵੀ 3 ਲਾਅ ਵਾਪਸ 2 ਆਰਡੀਨੈਂਸ ਉਹ ਵੀ ਵਾਪਸ ਉਹਦੇ ਤੇ ਹੀ ਅੜ ਕੇ ਬੈਠੇ ਆ ਪਰ ਹਰ ਚੀਜ਼ ਦਾ ਮੰਥਨ ਹੁੰਦਾ ਜਿਵੇਂ ਹੁਣ ਇੱਕ ਪ੍ਰਪੋਜ਼ਲ ਭੇਜੀ ਆ ਸਰਕਾਰ ਦੀ ਅਸੀਂ ਉਹ ਪ੍ਰਪੋਜ਼ਲ ਨੂੰ ਐਂ ਟਕਰਾ ਦਈਏ ਜਿਵੇਂ ਟਕਰਾਤਾ ਵੀ ਹਾਂ ਵੀ ਤੁਹਾਡੀ ਪ੍ਰਪੋਜ਼ਲ ਸਾਨੂੰ ਨਹੀਂ ਪਸੰਦ ਉਹ ਤਾਂ ਨਹੀਂ ਪਸੰਦ ਕਿਉਂਕਿ 3 ਮੀਟਿੰਗਾਂ ਹੋ ਰਹੀਆਂ ਉਹ ਡਿਸਕਸ਼ਨ ਦੁਆਰਾ ਦੁਆਰਾ ਰਿਪੀਟ ਕਰ ਰਹੇ ਸੀਗੇ ਤਾਂ ਹੀ ਆਪਾਂ ਪ੍ਰਪੋਜ਼ਲ ਆਉਂਦੇ ਟਕਰਾਤੀ ਵਿਦਨ ਮਿਨਟ ਸਾਰਿਆਂ ਨੇ ਪੜ੍ਹ ਕੇ ਆਪਣੀ ਪ੍ਰਪੋਜ਼ਲ ਟਕਰਾਤੀ ਤਾਂ ਉਹ ਜਿਹੜੀ ਮੰਥਨ ਆ ਅੰਦਰਲੀ ਗੱਲ ਹੁੰਦੀ ਆ ਹਰ ਚੀਜ਼ ਦਾ ਮੰਥਨ ਹੁੰਦਾ ਵਾ ਫੈਸਲੇ ਇਹੀ ਨੇ ਵੀ 3 ਲਾਅ ਵਾਪਸ ਤੇ 2 ਆਰਡੀਨੈਂਸ ਵਾਪਸ ਉਹਨਾਂ ਦਾ ਇੱਕ ਹੋਰ ਸਵਾਲ ਸੀਗਾ ਵੀ ਛੱਡ ਕੇ ਮੈਦਾਨ ਤਾਂ ਨਹੀਂ ਭਜਦੇ ਤੁਸੀਂ ਨਾ ਜੀ ਨਾ ਇਹ ਭੁੱਲ ਜਾਓ ਗੱਲ ਐਤਕੀ ਇੱਕ ਬੰਦਾ ਵੀ ਨਹੀਂ ਭਜ ਸਕਦਾ ਨਾ ਕਿਸਾਨ ਭਜ ਰਹੇ ਨੇ ਰੋਜ਼ ਰੋਜ਼ ਇਕੱਠ ਵੱਧਦਾ ਪਿਆ ਇਹਨਾਂ ਨੂੰ ਦੱਸਣਾ ਚਾਹੁੰਦਾ ਖੁਸ਼ੀ ਦੀ ਗੱਲ ਇਹ ਆ ਵੀ ਇਕੱਠ ਵੱਧ ਰਿਹਾ ਸਰਕਾਰਾਂ ਵੀ ਸਾਨੂੰ ਇਸ ਗੱਲੋਂ ਚੈੱਕ ਕਰ ਰਹੀਆਂ ਸੀ ਵੀ ਇਹਨੂੰ ਲੰਬਾ ਪਾ ਦਈਏ ਜਿਵੇਂ ਅੰਦੋਲਨ ਫੇਲ ਕਰਦਾ ਸਰਕਾਰਾਂ ਦਾ ਨਤੀਜਾ ਆਉਂਦਾ ਵੀ ਜਿੰਨਾ ਕੁ ਲੰਬਾ ਪਾ ਲਈਏ ਉਹਨਾਂ ਠੀਕ ਹੈ ਸਰ ਮੈਂ ਇੱਕ ਹੋਰ ਬ੍ਰੇਕ ਲੈਣਾ ਸਰ ਛੋਟਾ ਜਿਹਾ ਕਾਦੀਆ ਸਾਹਿਬ ਵਾਪਸ ਆਉਂਗਾ ਤੁਹਾਡੇ ਕੋਲ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਵਾਂ ਕੁਝ ਹੋਰ ਸਵਾਲ ਹੋਣਗੇ ਜ਼ਰੂਰ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਕਿਸਾਨਾਂ 'ਤੇ ਕੇਂਦਰ ਚੜ੍ਹੀ ਅਤੇ ਕਿਹੜੀ ਧਿਰ ਕਿੱਥੇ ਖੜੀ ਇਹ ਸਾਰੇ ਸਵਾਲ ਜਵਾਬ ਅਸੀਂ ਲੈ ਰਹੇ ਹਾਂ ਹਰਮੀਤ ਸਿੰਘ ਕਾਦੀਆ ਪੀ ਕੇ ਯੂ ਕਾਦੀਆਂ ਦੇ ਪ੍ਰਧਾਨ ਨੇ ਅਤੇ ਨਾਲ ਅਸੀਂ ਫੋਨ ਕਾਲਸ ਵੀ ਲੈ ਰਹੇ ਹਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲੋ ਜੀ ਕਿੱਥੋਂ ਬੋਲ ਰਹੇ ਜੀ ਹਾਂਜੀ ਹਾਂਜੀ ਬੋਲੋ ਜੀ ਬੋਲੋ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ ਮੈਂ ਜੀ ਕਾਦੀ ਸਾਹਿਬ ਭਰਾ ਨੂੰ ਗੱਲ ਕਰਨੀ ਚਾਹੁੰਦੇ ਹਾਂ ਜੀ ਤੁਹਾਡੇ ਨਾਲ ਗੱਲ ਕਰਦੇ ਚਾਹੁੰਦੇ ਹਾਂ ਜੀ ਹਾਂਜੀ ਇਹ ਮੋਦੀ ਸਾਹਿਬ ਦੇ ਪ੍ਰਧਾਨ ਮੰਤਰੀ ਬਣੇ ਆ ਦੇਖੋ ਨੋਟਬੰਦੀ ਕੀਤੀ ਹੈ ਨਾ ਕਿੰਨੀ ਨੋਟਬੰਦੀ ਕਰਕੇ ਕਿੰਨੀ ਜਨਤਾ ਗਰੀਬ ਕੀਤੀ ਇਲਾਕਾ ਗਰੀਬ ਨਹੀਂ ਕੀਤਾ ਫਿਰ GST ਲੈਣ ਦੀ ਉਹਨਾਂ ਮਹਿੰਗਾਈ ਹੋਈ ਆ ਜਿਹੜੀ ਤੁਸੀਂ ਆਪਣੀ ਟੀਵੀ ਦੀ ਆਵਾਜ਼ ਘੱਟ ਕਰ ਲਓ ਜੀ ਤੁਸੀਂ ਉਧਰ ਜ਼ਿਆਦਾ ਸੁਣਦੇ ਪਏ ਹੋ ਤੁਸੀਂ ਸਵਾਲ ਕਰ ਲਓ ਹਾਂਜੀ ਜਿਹੜਾ ਨੋਟਬੰਦੀ ਕੀਤੀ ਆ ਇਹ ਸਿਰਫ ਉਹਨਾਂ ਅਡਵਾਨੀਆਂ ਦੀ ਕੀਤੀ ਹੈ ਨਾ ਉਹ ਅਮੀਰ ਪੈਸਾ ਬਣਾਇਆ ਤੇ ਗਰੀਬ ਆਪਣੇ ਇੰਡੀਆ ਨੂੰ ਗਰੀਬ ਪੈਸਾ ਬਣਾਇਆ ਕਿਉਂ ਅੱਜ ਜਿਹੜਾ ਗਰੀਬ ਬੰਦਾ ਉਹ ਅਮੀਰ ਵੱਲ ਨੂੰ ਦੇਖਦਾ ਆ ਵੀ ਅਮੀਰ ਮੇਰੇ ਤੋਂ ਮੈਨੂੰ ਬਾਂਹ ਫੜੂਗਾ ਅਮੀਰ ਮੇਰੇ ਮੈਨੂੰ ਮੈਂ ਦੇਖਾਂ ਅਮੀਰ ਵੱਲ ਸਿਰਫ ਜੋ ਇਹਨੇ ਮੋਦੀ ਨੇ ਕੀਤਾ ਸਿਰਫ ਅਡਵਾਨੀਆਂ ਨੇ ਕੀਤਾ ਜੋ ਕੁਛ ਕੀਤਾ ਗਰੀਬ ਜਨਤਾ ਨੇ ਕੁਛ ਨੀ ਕੀਤਾ ਇਹ ਉਦਣ ਕਿਤੇ ਸਾਡੇ ਪੰਜਾਬੀ ਲੋਕ ਅਕਸਰ ਨੋਟਬੰਦੀ ਕੀਤੀ ਆ GST ਲੈਣ ਦੀ ਆ ਉਹਨੇ ਸਿਰਫ ਇਹੀ ਇਹੀ ਜਿਹਾ ਟਾਈਮ ਦਿੱਤਾ ਹੁੰਦਾ ਪਾਸ ਕਰੀ ਜਾਂਦੇ ਆ ਤੁਸੀਂ ਕੋਈ ਤੁਸੀਂ ਪੰਜਾਬ ਲਈ ਤੋਂ ਸਕਦੇ ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ ਬੈਂਸ ਸਾਹਿਬ ਕੋਈ ਸਵਾਲ ਹੈ ਤੁਹਾਡੇ ਕੋਲੇ ਇਹ ਤਾਂ ਕਾਦੀ ਹਾਂ ਕਹਿੰਦੇ ਆ ਜੀ ਸਵਾਲ ਇਹੀ ਆ ਵੀ ਆਪਾਂ ਮੁੜਨਾ ਨਹੀਂ ਜਿੱਥੇ ਹੈਗੇ ਤੁਸੀਂ ਤਾਂ ਮੁੜਨਾ ਨਹੀਂ ਪਿੱਛੇ ਨਹੀਂ ਮੁੜਨਾ ਤਗੜੇ ਹੋ ਕੇ ਲੜਨਾ ਇਹ ਕੋਈ ਗੱਲ ਨਹੀਂ ਹੈਗੀ ਆ ਬਜ਼ੁਰਗ ਲੜਦੇ ਦੇਖਦੇ ਆਏ ਆ 47 ਦੇਖੀ ਆ 84 ਦੇਖੀ ਆ ਇਹ 20-20 ਦਿਖਾਲਣ ਗਏ ਆ ਤੁਸੀਂ ਉੱਥੇ ਠੀਕ ਮੈਂ ਤੁਹਾਡਾ ਸਵਾਲ ਲੈ ਰਿਹਾ ਜੀ ਬੈਂਸ ਸਾਹਿਬ ਥੈਂਕ ਯੂ ਜੀ ਧੰਨਵਾਦ ਜੀ ਤੁਹਾਡਾ ਕਾਦੀਆ ਸਾਹਿਬ ਉਹ ਇੱਕ ਸਵਾਲ ਖੜਾ ਕਰ ਰਹੇ ਸੀ ਨੋਟਬੰਦੀ GST ਤੋਂ ਲੈ ਕੇ ਉਹ ਸਰਕਾਰ ਦੇ ਫੈਸਲੇ ਦੇ ਸਵਾਲ ਖੜੇ ਕਰਦੇ ਹੋਏ ਨਾਲ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਮੁੜਨਾ ਨਹੀਂ ਗਾ ਕਾਦੀਆ ਸਾਹਿਬ ਬਿਲਕੁਲ ਬਿਲਕੁਲ ਜੀ ਇੱਦਾਂ ਦੇ ਉਤਸ਼ਾਹ ਹੀ ਆ ਸਾਰਿਆਂ ਦਾ ਇੱਕ ਇੱਕ ਟਰਾਲੀ ਜਿਹੜਾ ਬੰਦਾ ਬੈਠਾ ਉਹਦਾ ਵੀ ਉਤਸ਼ਾਹ ਵਾ ਜਿਹੜੇ ਸਾਡੇ ਪਿੱਛੇ ਪਿੰਡਾਂ 'ਚ ਬੈਠੇ ਆ ਉਹਨਾਂ ਦਾ ਵੀ ਉਤਸ਼ਾਹ ਪੂਰਾ ਵਾ ਵੀ ਜਦੋਂ ਲੋੜ ਪਈ ਅਸੀਂ ਜਿਹੜੇ ਰਹਿ ਗਏ ਹਾਂ ਅਸੀਂ ਵੀ ਆ ਜਾਵਾਂਗੇ ਤੇ ਆ ਵੀ ਰਹੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਕੋਈ ਕਮੀ ਨਹੀਂ ਹੈ ਇਹ 'ਚ ਲੰਗਰਾਂ ਦੀ ਕੋਈ ਕਮੀ ਨਹੀਂ ਦਵਾਈਆਂ ਦੀ ਕੋਈ ਕਮੀ ਨਹੀਂ ਹਰ ਤਰੀਕੇ ਦੀ ਹੈਲਪ ਕੀਤੀ ਜਾ ਰਹੀ ਆ ਪੰਜਾਬੀਆਂ ਨੇ ਐਤਕੀ ਜੋ ਇਤਿਹਾਸ ਰਚਤਾ ਉਹਦਾ ਤਾਂ ਅਸੀਂ ਮੋੜਾ ਕਦੀ ਮੋੜ ਹੀ ਨਹੀਂ ਸਕਦੇ ਜਿਹੜੇ ਹਿਸਾਬ ਨਾਲ ਕਿਸਾਨਾਂ ਨੇ ਜਥੇਬੰਦੀਆਂ ਦੀ ਗੱਲ ਮੰਨ ਕੇ ਇਸ ਸੰਘਰਸ਼ ਦੇ ਵਿੱਚ ਕੁੱਦੇ ਨੇ ਇਹਦਾ ਕੋਈ ਸ਼ੱਕ ਨਹੀਂ ਇਹਨਾਂ ਦਾ ਜਿਵੇਂ ਬਜ਼ੁਰਗ ਜੀ ਕਹਿ ਰਹੇ ਸੀ ਵੀ ਇਹ ਤਗੜੇ ਹੋ ਕੇ ਰਹੋ ਤੇ ਸਾਨੂੰ ਹੌਸਲਾ ਵੀ ਤਾਂ ਹੀ ਵਧਿਆ ਹੋਇਆ ਵੀ ਇਹ ਜੋ ਸਾਡਾ ਸਾਥ ਦਿੱਤਾ ਵਾ ਇਹ ਬਹੁਤ ਵੱਡੇ ਲੈਵਲ ਤੇ ਆ ਇਤਿਹਾਸਿਕ ਘੱਟ ਨੇ ਤੇ ਇਤਿਹਾਸਿਕ ਘੱਟ ਦੇ ਹੋਣ ਨਾਲ ਮੇਨਟੇਨਡ ਹੋਇਆ ਹੋਇਆ ਘੱਟ ਆ ਕੱਢਣ ਦੀ ਬਜਾਏ ਹਰ ਰੋਜ਼ 10% ਵੱਧ ਹੀ ਰਿਹਾ ਘੱਟ ਨਹੀਂ ਰਿਹਾ ਸਰਕਾਰਾਂ ਨੂੰ ਪਤਾ ਨਹੀਂ ਕਿਉਂ ਨਹੀਂ ਦੇਖ ਰਿਹਾ ਇਹ ਗੱਲ ਹਰਮੀਤ ਸਿੰਘ ਕਾਦੀਆਂ ਜੇ ਤੁਹਾਡੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ ਤਾਂ ਮੈਂ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਜਿਵੇਂ UN ਤੱਕ ਇਹ ਮਸਲਾ ਉੱਠਿਆ ਤੁਸੀਂ ਉਸ ਨੂੰ ਕਿਸ ਨਜ਼ਰੀ ਨਾਲ ਦੇਖਦੇ ਹੋ ਹਰਮੀਤ ਸਿੰਘ ਕਾਦੀਆਂ ਵਧੀਆ ਗੱਲ ਆ ਜੀ ਜੇ ਉੱਥੇ ਗੱਲ ਪਹੁੰਚੀ ਆ ਤੇ ਗੱਲ ਸਾਹਮਣੇ ਆਉਣੀ ਚਾਹੀਦੀ ਆ ਜਿਹੜਾ ਵੀ ਮਤਲਬ
गल किसान की करूगा एक एक मुद्दे से, क्योंकि कई चीजा यह जी लॉ के नाल हुई ने जिड़िया पहला ही ह्यूमन राइट्स के उल्ट किसान धक्के होंगे सके इनवॉल्व आ जाए ने। जी मैं आ रहा एक मिनट थोड़े को। हाँ जी सत श्रीकाल जी, मैं लगता दोबारा फोन कर रहे हो बैल साहब जी, दोबारा फोन कर रहे हो लगता, मैं लगता कटता उन्होंने गलतियां लग गया होना उन्होंने सवाल तो जवाब तो मिल गया कादी साहब ने जवाब देता। हाँ कादी साहब, तुम यूएन बारे गल करते पे सी, यूएन तो अलावा जोड़ा होर संसार भर में समर्थन मिल रहा है, उसके नाल एक सवाल उठता पाया जो संसार भर में पोलीटल समर्थन भी मिले, वो कहते साडे मामलों में दखलदाजी कर रही ने बाहरलियां सरकार। हरमीत सिंह कादिया की मैं सुनिया नहीं, थोड़ी आवाज़ नहीं। कादी साहब जिहड़े इत्थों दे लीडर है वो गल कहिंदे आ कि जदों बाहरों इहो जिहा समर्थन मिलदा जां सियासी धिरां वल्लों आवाज़ चुकी जांदी आ तां उहदा मतलब हुंदा कि साडे देश दे अंदरूनी मामले विच दखलअंदाजी करना। कादिया साहब, उहनां लीडरां नूं तुसीं की कहोगे? नहीं, इह इक तां इक होर गल दसदा इस मूवमेंट दी जिहड़ी हुण हुण बणी आ अज ते खड़े आ, इह कंट्रीज़ साडी गल तां कर रहियां ने वी इह इक किसानी मुद्दा बन चुकिया, ये इंडिया लैवल तो भी बड़ा उठ के वर्ल्ड च भी जाऊगा, वर्ल्ड के बाकी फार्मर जी एसोसीएशन सू जी फोन कर रही ने भी डटे रहो, जिम्मे सरदार जी ने गल की ना पिछे हटे हो, वो कहते डटे रहो जो तुम जित गए तो असं आपके कंट्री से भी जित जाएंगे, क्योंकि जी प्लैनिंग है अमेरिका कनेडा तो ही आई ने पहला पॉलिसी से उत्थे वे घरान फार्मिंग करने का उपर करने दिखती है, ये जी फार्मर की इनकम लो करना सस्ती रोटी खिलानी तो बाकी सारा जो पैसे कमा लेने, एक कमर्शलाइजेशन का इंडस्ट्रलाइजेशन का एक तरीका से जो एग्रीकल्चर तो निकल के लोग इंडस्ट्री के कमर्स के बड़े उदों तक वो इंडस्ट्री के कमर्स का ही हुण राज रहा, इस अंदोलन तो बाद एक किसानी का भी राज रहेगा, फार्मर्स का भी राज रहेगा, वो तो कंट्रीज हुण मूहरे आ रहे क्योंकि उन्होंने आप दी कंट्रीज के भी फार्मर एसोसीएशन उन्होंने कह रही ने भी जे इंडिया के फार्मर अपनी आवाज़ उठते तो असं भी अपनी आवाज़ उठावे जी साडियां फसलों के तुम मुल नहीं देंगे या जिमें उन्होंने बन के रखे हुआ, वो अलग अलग कंट्रीज की अलग अलग प्रॉब्लम्स ने, अलग अलग क्रॉप की प्रॉब्लम, पर एक एक मंच बन चुके हुण वर्ल्ड का भी फार्मर नू हर कंट्री के दवाया जाता, इनू अपने तरीके नाल कंट्री रन करती है, अपने तरीके नाल इन्हें टैक्स कराया जाता, इन्हों कभी भी उपर प्रफुल्लित नहीं किया जाता, ये गल सामने आई है और इस अंदोलन जितों तो बाद थोड़े सामने बाकी कंट्री के भी रेवोल्यूशन होंगे। तुसीं कादी साहब जिहड़ी गल कह रहे हो कि किसान नू दबाया जाता है तो हुण सवाल यह खड़ा हुंदा है कि इन अंदोलन के विचारों कोई सियासी धिर खड़ी हो जूगी किसानों की, फार्मर्स फर्स्ट किवें हो जूगा, सवाल है सर। नहीं, सियासी धिर नहीं खड़ी होगी, कभी सियासी धिर खड़ी होनी भी नहीं चाहिए, ये प्रैशर ग्रुप्स ने जिन्होंने प्रैशर पाया, जब तक प्रैशर ग्रुप कमजोर से जब तक यह जो अंदोलन हो नहीं सके, सियासी दखल अंदाजी तो यह अंदोलन खराब होंगे ने टल होंगे ने, जो हम सरदार जी ने बिच गल की तगड़े रहे हो वो तार पिछले अंदोलन तो विश्वास उठ गया प्रैशर ग्रुप्स का लोगों का भी प्रैशर ग्रुप्स कभी अड़ता नहीं है, क्योंकि प्रैशर ग्रुप्स के ज्यादा दखल अंदाजी सियासतदान की सी, तुसी नोट किया होना फर्स्ट डे तो लैके हुण तक कोई सियासी धिर नहीं सामने आने दी, कोई सियासी बंदा स्टेज पर बोलन नहीं दिता, तो अंदोलन कितना वधी चलिया, जे कोई सियासी बंदे होंगे हुण नूं तां इन्हां दे समझौते हो चुके होंगे, वो आपकी सियासी रोटी देखते हैं, आपकी वोटा आपका राज कोई 22 देखता कोई 24 देखता उस हिसाब न गल करते हैं, अज गल की जा रही है किसान की, सानू ना 22 तक मतलब है ना 24 तक मतलब आ, सरकार जी मर्जी होवे साडे उल्ट लॉ नहीं बनने चाहिए, साडा कुछ वेलफेयर होना चाहिए, असी भी सिटीजन सानू भी इत्थे वधिया रोटी खाण दा हक होना चाहिए। मैं एक मिनट आ रहा तुहाडे कोल, कॉलर साडे नाल। हाँ जी सत श्री अकाल जी, कौन बोल रहे जी, कित्थों बोल रहे जी? हाँ जी सत श्री अकाल जी, केवी सिंह जी, मैं डॉक्टर बाजवा बोल रहा शिकागो तो। हाँ जी हाँ जी डॉक्टर बाजवा, सत श्री अकाल जी, तुसी अपना सवाल कर सकदे हो। मैं ना कॉल तां कीती है कि मैं बड़ा इस इशू दे नाल रेगुलरली जुड़िया जदों दा वी शुरू होया तुहाडे चैनल नाल। हाँ जी हाँ जी हाँ जी, मेरा एक दो बड़े सिंपल सवाल है भी ये जिहड़ा ला आ, मैं अमेरिका मीडिया भी देखदा, इत्थों दे प्रोफेसर इकानमी दे इंडियन ओरिजिन दे अमेरिकन यूनिवर्सिटी च कम कर रहे हैं और सब का नतीजा ये है इंडिया से बाहर का रला के भी ए फलाज है हूँ गल ये आती है भी अगर फलाज है तो गवर्नमेंट इन्हों चीजा ते पब्लिक का यकीन करना चाहिए और दूजी चीज है ये कोई नवा काम नहीं है भी जी एक गवर्नमेंट कोई फला बिल बन जाए तो उन्होंने वापस आ लवे, ये रीसेंट एग्जाम्पल है मार्गरेट थैचर ने 1990 च इंग्लैंड दे विच एक
पोल टैक्स लाता सी, उहदा मतलब इह सी हर वोटर नूं कोई टैक्स लग जूगा। बड़ी वड्डी रेवोल्यूशन हो गई, रिवोल्ट होए, लोग मर गए, उन्हें वो वापस ले लिया, कोई ऐसी गल नहीं है। हुण इंडियन गवर्नमेंट की गल है, फार्मर खुश नहीं है क्योंकि उन्होंने समझ है, फार्मर इकॉनमिस्ट सोच रहे हैं ये ठीक नहीं है, साइंटिस्ट सोच रहे हैं ये ठीक नहीं है, उन्होंने तुम जबरदस्ती वो घ्यो दी नाल जरूर देनी है। बाकी ये जिन्हें अपने अपने लीडर्स है इन्हों गल समझनी चाहिए, एक गल तो खिलो जान, ये रूल गलत है। और गवर्नमेंट वो होंगी है जिहड़ी लोगों की फीलिंग नू सेंसिटिव होए, और ये वापस ले लो, ऐसी कड़ी गल है, मुड़ के डिस्कस कर लो, लीडर्स ऑफ द फार्मर, लीडर ऑफ द रिसर्च सोसाइटी, इकनॉमिस्ट एंड द पॉलिटिशियंस। सो ये कोई धक्का करने की लोड़ नहीं, और जिन्हें लोग भी मोदी की कैबिनेट च है वो पहला उन्होंने टोन होर सी, हुण उन्होंने टोन बदल गई। इवन तोमर साहब एक बीइंग किसान है, उन्होंने किसान का दर्द समझ आ रहा, मे बी अगर वो अज समझ तो ही मे बी द नेक्स्ट PM। दैट्स द व्हाट डॉक्टर बाजवा ने बहुत संजीदा विषय चके है, पर उन्होंने सवाल के विचाले जवाब सीगा, वो कहते जो लोक राज दे विच सरकार हुंदी है तो सरकार नूं ये गल मान लेनी चाहिए है, उन्होंने एग्जाम्पल भी देती है पोल टैक्स वाली। कादिया साहब, सरकार इन्ना सौखा मान जाती जिवें डॉक्टर बाजवा सोचते पे है? देखो जे सरकार डेमोक्रेसी मानती है, लोगों की आवाज सुनना चाहती है, भी कोई गलती हो गई है तो मान लीए, मैं कहना उस बड़प्पन हुंदा सरकार दा, जिन्ना अड़ी जा रहे हैं सगो ईगो प्रॉब्लम बधाई जाते हैं। जे बड़प्पन वाली सरकार हो मान ले भी आ ठीक है, नालों नाल ही जे अपनी इज्जत रखनी चाहते हैं, नेशन की इज्जत रखनी चाहते हो, कह दें हाँ असी रिफॉर्म्स बनाए हैं फार्मिंग लई, असी बनाने भी है, असी ये रिफॉर्म्स वापस लैने, नवे जो लॉ बना रिफॉर्म्स करने हैं फार्मिंग दे विच, उहदे लॉ बनाउणे आ, उह आ जाओ तुसीं उहदे डिस्कस कर लो, आपां नवें रिफॉर्म्स बना लैंदे आ, किड्डी वड्डी गल आ। ठीक है, मैं एक छोटा ब्रेक लूंगा, ब्रेक तो वापस आवांगे, तुहाडियां कॉल्स बहुत आ रही हैं, मैं कोशिश कर रहा उन्हां विचों कॉल्स लै लवां, पर बहुतियां कॉल्स मैं नहीं लै पा रहा, उहदे लई मैं माफ़ी चाहुंदा, अखीरले हिस्से विच असीं वापस आवांगे, उदों भी कुछ कॉल लैण दी कोशिश करूँगा। एक बार फिर थोड़ा स्वागत करते हैं, किसानों के केंद्र चढ़ी कि देर कितने खड़ी, सवाल जवाब सारे लैन की कोशिश कर रहे हैं, तुहाडे फोन कॉल्स भी लै रहे हैं, मैं कोशिश करता इस सैगमेंट के तुहाडियां कॉल्स थोड़ी ज़्यादा लै लवां अखीरला हिस्से के। हाँ जी, सत श्री अकाल जी। सत श्री अकाल भाई, कौन बोल रहे हो सर, कितों बोल रहे हो जी? सर जी सर जी बोल रहा टोरंटो तो। हाँ जी सर जी, तुम अपना सवाल कर सकते हो, बोलो, स्वागत है जी थोड़ा। भाई जी मैनू मतलब बड़ा ਅਸੀਂ ਪ੍ਰਾਊਡ ਫੀਲ ਕਰਨੇ ਸਾਡੇ ਫਾਰਮਰ ਤੇ, ਬੜਾ ਦੁੱਖ ਹੁੰਦਾ ਵੇਖ ਕੇ ਉਹਨਾਂ ਨੂੰ, ਪਰ ਡਰ ਇੱਕੋ ਗੱਲ ਦਾ ਲੱਗਣ ਡਿਆ ਹੈ ਵੀ ਜਿਵੇਂ BJP ਗਵਰਨਮੈਂਟ ਉਕਸਾਣ ਡਈ ਹੈ ਨਾ ਉਹਨਾਂ ਨੂੰ, ਮਤਲਬ ਕਿ ਕਈ ਵਾਰ ਉਹ ਟਾਈਮ ਯਾਦ ਹੁੰਦਾ ਜਦੋਂ ਗਦਾਫੀ ਨਾਲ ਕੀ ਹੋਇਆ ਸੀ ਟ੍ਰਿਪਲੀ ਚ, ਮੈਨੂੰ ਇਹ ਲੱਗਦਾ ਡਰ ਜਿਵੇਂ ਜਿਵੇਂ ਮਤਲਬ ਕਿ ਜਾਣ ਕੇ ਉਕਸਾਣ ਡਿਆ ਉਹਨਾਂ ਨੂੰ, ਜਾਣ ਕੇ ਬਿਨਾਂ ਗਲਤ ਤੰਗ ਕਰਨ ਡਏ ਨੇ ਜਿਵੇਂ, ਮੇਰੇ ਹਿਸਾਬ ਨਾਲ ਇਹਨਾਂ ਨੂੰ ਇੱਕ ਜੇਕਰ ਰਾਜ ਤੇ ਬਾਇਆ ਹੈ ਤੇ ਉਹਨਾਂ ਨੂੰ ਸਮਝਣਾ ਚਾਹੀਦਾ, ਇਹਨਾਂ ਦਾ ਦੁੱਖ ਸਮਝਣਾ ਚਾਹੀਦਾ, ਪਲੀਜ਼ ਮਤਲਬ ਕਿ ਸਮਝੋ ਉਹਨੂੰ ਸਮਝੋ, ਹਾਂਜੀ ਉਹਨਾਂ ਦਾ ਦੁੱਖ ਸਮਝੋ, ਉਹਨਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ ਸੜਕਾਂ ਤੇ ਬਹਿਣ ਦਾ, ਹਾਂਜੀ ਠੀਕ ਹੈ, ਜਿਵੇਂ ਉਹ ਵਿਚਾਰੇ ਰਾਤਾਂ ਕੱਟਣ ਡਏ, ਹਾਂਜੀ ਬਸ ਸਹੀ ਹੈ, ਤੁਹਾਡੇ ਤੁਹਾਡੇ ਸਵਾਲ ਦੇ ਵਿੱਚ ਮੈਨੂੰ ਇਹ ਡਰ ਲੱਗਦਾ ਵਾ ਜੀ, ਸੰਜੀਦਗੀ ਹੈ ਤੁਹਾਡੇ ਸਵਾਲ ਦੇ ਵਿੱਚ, ਬਹੁਤ ਸੰਜੀਦਗੀ ਹੈ, ਮਤਲਬ ਕਿ ਮੈਨੂੰ ਸੱਚੀ ਬੜਾ ਡਰ ਲੱਗਦਾ ਸਾਡੀ ਕੌਮ ਨਾਲ ਜਿਹੜਾ ਹੋਇਆ ਸੀ ਨਾ 84, ਹਾਂਜੀ ਮਤਲਬ ਕਿ ਮੈਂ ਨਹੀਂ ਚਾਹੁੰਦਾ ਕਿ ਸੱਚੀ ਬੜੀਆਂ ਬੜੇ ਧਿਆਨ ਨਾਲ ਚੱਲਣ ਲਈਆਂ ਨੇ, ਮੈਂ ਨਾ ਵਾਹਿਗੁਰੂ ਮਿਹਰ ਕਰੇ ਇਹਨਾਂ ਦੇ, ਹਾਂਜੀ ਹਾਂਜੀ ਠੀਕ ਠੀਕ ਹੈ ਸਰ, ਠੀਕ ਹਾਂਜੀ, ਬਿਲਕੁਲ ਪੀਸਫੁਲ ਰਹਿ ਕੇ ਚੱਲਣ ਬੜੇ ਧਿਆਨ ਨਾਲ, ਠੀਕ ਠੀਕ ਹੈ ਜੀ ਸਰਬਜੀਤ ਜੀ, ਬਹੁਤ ਧੰਨਵਾਦ ਜੀ ਤੁਹਾਡਾ,
बहुत धन्यवाद सर, शुक्रिया जी भाई टाइम देने का, बहुत बहुत धन्यवाद तुहाडा सारा, बहुत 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 शुक्रिया, थैंक यू, ओके। हाँ जी सत श्री अकाल जी, कौन बोल रहे जी, कितों बोल रहे जी? सत श्री अकाल जी, मैं डॉक्टर हरवंत सिंह सराम बोल रहा हूँ। हाँ जी सराम साहब, तुम अपना सवाल कर सकते हो, स्वागत है जी थोड़ा। हाँ जी, हाँ जी, थैंक यू। ये परसनली मैं मेरे कले की ओपीनियन नहीं, साढ़े एक ऑर्गेनाइजेशन है, उसका नाम हैगा साइंटिस्ट फॉर ग्लोबल फूड सिक्योरिटी। हाँ जी, साड़ी ओपीनियन यह है, उसके विच इकोनोमिस्ट भी ने, साइंटिस्ट भी ने, तुहानू शायद मेरे बैकग्राउंड का पता, जो ग्रीन रेवोल्यूशन आया उदो मैं ਔਰ ਵਨ ਆਫ ਦੀ ਮੈਂਬਰ ਤੇ ਉਦੋਂ 4 ਕੁਇੰਟਲ ਹੁੰਦੀ ਸੀ ਕਣਕ, ਹੁਣ 22 ਕੁਇੰਟਲ ਤੇ ਪਹੁੰਚੀ ਹੋਈ ਆ, ਤੇ ਉਸ ਦੇ ਵਿੱਚ ਪਾਰਟੀਸਪੇਟ ਕੀਤਾ ਹੋਏ, ਮਤਲਬ ਇੰਨਾ ਹੀ ਕਹਿਣਾ ਚਾਹੁੰਦਾ। ਇਸ ਤੋਂ ਬਾਅਦ ਜਿੰਨਾ ਵੀ ਅਸੀਂ ਐਨਾਲਾਈਜ਼ ਕੀਤਾ ਕਿ ਜਿਹੜੇ ਬਿੱਲ ਬਣੇ ਹੋਏ ਨੇ ਇਹ ਫਾਰਮਰ ਦੇ ਹੱਕ 'ਚ ਇਹਦੀ ਕੋਈ ਚੀਜ਼ ਨਹੀਂ ਹੈਗੀ, ਦੇ ਆਰ ਫਾਰ ਦੀ ਕਾਰਪੋਰੇਟ ਵਰਲਡ। ਸੋ ਇਸ ਨੂੰ ਇਹ ਜਿਹੜੇ ਬਣਾਇਆ ਬਾਣੀਆਂ ਨੇ ਬਣਾਇਆ, ਜਿਹੜਾ ਨੈਗੋਸ਼ੀਏਸ਼ਨ ਵੀ ਕਰ ਰਹੇ ਆ, ਨਾ ਇੱਥੇ ਜ਼ਿਮੀਦਾਰ ਤੱਕ ਹੋਇਆ ਨੀਗਾ, ਨਾ ਉਹਨੂੰ ਕੋਈ ਪਤਾ ਨਾ ਦਰਦ ਹੈ। ਅਤੇ ਦੂਜਾ ਜਿਹੜੀ ਉਹਨਾਂ ਦੀ ਪ੍ਰੈਸ ਆ, ਮੈਂ ਇਹਨੇ ਤੇ ਕਹਿਣਾ ਚਾਹੁੰਦਾ ਬਈ ਇਹ ਤੁਹਾਡਾ ਪੂਰਾ ਹੱਕ ਆ ਕਿ ਇਸ ਨੂੰ ਜੇ ਰਿਪੀਲ ਹੋ ਸਕਦਾ ਜਾਂ ਕੋਈ ਹੋਰ ਲਫ਼ਜ਼ ਲੈ ਲਓ, ਪਰ ਇੱਥੇ ਡਟੇ ਰਹਿਣਾ ਚਾਹੀਦਾ, ਅਦਰਵਾਈਜ਼ ਜੇ ਇੱਥੋਂ ਚੜ ਗਏ ਨਾ ਫਿਰ ਪਤਾ ਨਹੀਂ ਕਿੰਨੇ 50 ਸਾਲ 60 ਸਾਲ ਲੱਗਣਗੇ ਇਹਨੂੰ ਦੁਬਾਰਾ ਰਿਵਾਈਵ ਕਰਦੇ ਨੂੰ। ਸੋ ਵੀ ਆਰ ਵਿਦ ਯੂ, ਅਸੀਂ UN ਵਿੱਚ ਇੱਕ ਇਸ ਵਕਤ ਮੂਵਮੈਂਟ ਚਲਾਈ ਹੋਈ ਆ, ਤੇ ਉਹਦੇ ਤੇ ਸਾਈਨ ਕਰੋ ਜੀ, ਇੱਥੇ ਵੀ ਮਿਲਦੇ ਆ ਉਹ। ਤੇ ਕੁਐਸਚਨ ਮੇਰਾ ਇੱਕੋ ਹੀ ਹੈ ਇਹਦੇ ਚ, ਵੀ ਤੁਸੀਂ ਜਿਹੜੀ ਗੋਦੀ ਪ੍ਰੈਸ ਆ ਉਹਨੂੰ ਕਿਸ ਤਰ੍ਹਾਂ ਹੈਂਡਲ ਕਰ ਰਹੇ ਹੋ, ਇਹ ਬਹੁਤ ਇੰਪੋਰਟੈਂਟ ਆ। ਠੀਕ ਹੈ, ਵਰਲਡਵਾਈਡ ਕਰ ਰਹੇ ਹਾਂ ਹਾਂਜੀ, ਗੋਦੀ ਪ੍ਰੈਸ ਨੂੰ ਸੰਭਲਣ ਲਈ ਕੀ ਖੋਜੇ ਆ। ਚਲੋ ਡਾਕਟਰ ਸਰਾਂ, ਜਿਹੜਾ ਤੁਸੀਂ ਯੋਗਦਾਨ ਪਾਇਆ ਇਸ ਖਿੱਤੇ ਦੇ ਵਿੱਚ, ਤੁਹਾਡਾ ਉਹਦੇ ਲਈ ਧੰਨਵਾਦ ਹੈ ਜੀ। ਅਤੇ ਜਿਹੜੇ ਸਵਾਲ ਤੁਸੀਂ ਕੀਤੇ ਆ, ਮੈਂ ਕਾਦੀਆਂ ਸਾਹਿਬ ਕੋਲ ਸਵਾਲ ਲੈ ਕੇ ਜਾਵਾਂ। ਡਾਕਟਰ ਸਰਾਂ ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ ਜੀ। ਹਰਮੀਤ ਸਿੰਘ ਕਾਦੀਆ, ਦੋ ਕਾਲਰ ਸੀਗੇ, ਇੱਕ ਡਾਕਟਰ ਸਰਾਂ, ਇਸ ਤੋਂ ਪਹਿਲਾਂ ਸਰਬਜੀਤ ਸਿੰਘ ਸੀ ਟੋਰਾਂਟੋ ਤੋਂ, ਉਹ ਕਹਿੰਦੇ ਮੈਨੂੰ ਡਰ ਲੱਗ ਰਿਹਾ ਕਿ ਤੁਹਾਨੂੰ ਉਕਸਾ ਸਕਦੇ ਆ। ਡਾਕਟਰ ਸਰਾਂ ਕਹਿੰਦੇ ਜੇ ਤੁਸੀਂ ਅੱਜ ਪਿੱਛੇ ਹਟ ਗਏ ਤਾਂ ਫਿਰ 50 ਸਾਲ ਪਿੱਛੇ ਚੱਲ ਜਾਓਗੇ। ਹਰਮੀਤ ਸਿੰਘ ਕਾਦੀਆ, ਫਟਾਫਟ ਜਵਾਬ ਦਿਓ। ਬਿਲਕੁਲ, ਇਹ ਗੱਲ ਹੈਗੀ ਆ ਜੀ, ਜਿਹੜਾ ਸ਼ਾਂਤਮਈ ਤਰੀਕੇ ਨਾਲ ਰੱਖਿਆ ਹੋਇਆ, ਬਹੁਤ ਗੌਰ ਕੀਤੀ ਜਾ ਰਹੀ ਆ, ਬਹੁਤ ਏਜੰਸੀਆਂ ਸ਼ਰਾਰਤਾਂ ਕਰਨ ਨੂੰ ਤਿਆਰ ਨੇ, ਅਸੀਂ ਉਹ ਸ਼ਰਾਰਤਾਂ ਨੂੰ ਸਫਲ ਨਹੀਂ ਹੋਣ ਦੇ ਰਹੇ, ਕੋਈ ਸਾਡੇ ਭੇਸ ਦੇ ਵਿੱਚ ਵੀ ਬੰਦੇ ਇੱਥੇ ਫਿਰ ਰਹੇ ਨੇ, ਉਹਨਾਂ ਨੂੰ ਵੀ ਗੌਰ ਕਰ ਰਹੇ ਹਾਂ, ਪੂਰਾ ਲੋਡ ਕਰ ਰਹੇ ਹਾਂ ਇਹ ਗੱਲ ਦਾ, ਉਹਨਾਂ ਨੂੰ ਦਰਦ ਕਰ ਰਹੇ ਹਾਂ ਵੀ ਸਾਡੇ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਵੀ ਇਹ ਸ਼ਾਂਤਪੂਰਨ ਤਰੀਕਾ, ਇਹ ਲੜਾਈ ਸਾਡੀ ਪੂਰੀ ਸ਼ਾਂਤਪੂਰਨ ਰਹੇ, ਇਹ ਸਾਡੇ ਜਥੇਬੰਦੀਆਂ ਵੱਲੋਂ ਸਖ਼ਤ ਹਦਾਇਤਾਂ ਵੀ ਨੇ ਤੇ ਅਸੀਂ ਕਰ ਵੀ ਰਹੇ ਹਾਂ। ਦੂਜਾ ਜਿਹੜਾ ਸਰ ਨੇ ਕਿਹਾ ਸੀਗਾ ਵੀ ਇਹ 50 ਸਾਲ ਪਿੱਛੇ ਚਲੇ ਜਾਵਾਂਗੇ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਵੀ ਲਾਅ ਬਣਦਾ, ਇੱਕ ਰਿਫੋਰਮਸ ਆ ਜਿਹੜੇ ਪਹਿਲਾਂ ਬਣੇ ਸੀ 1955 ਲਾਅ ਨੂੰ ਤੋੜਿਆ ਹੋਇਆ ਹੁਣ, ਤੇ ਜੇ ਉਹ ਲਾਅ ਨੂੰ ਹੁਣ ਆ ਕੇ ਤੋੜਿਆ ਜਾ ਰਿਹਾ ਤੇ ਇਹ ਲਾਅ ਕਿੰਨੀ ਦੇਰ ਤੱਕ ਇਹ ਸਰਵਾਈਵ ਰਹੂਗਾ, ਕਿੰਨੀ ਦੇਰ ਤੱਕ ਨੁਕਸਾਨ ਕਰੂਗਾ, ਇਹ ਉਹ ਗੱਲ ਆ ਜਾਣਾ ਸਾਡੀ ਤਾਂ ਪਹਿਲਾਂ ਹੀ ਜਿਹੜੀ ਜਨਰੇਸ਼ਨ ਆ ਉਹ ਆਊਟ ਬਾਹਰ ਜਾ ਰਹੀ ਆ ਪੰਜਾਬ ਹਰਿਆਣੇ ਦੀ, ਤੇ ਬਾਕੀ ਹੁਣ ਕਹਿ ਲਓ ਵੀ ਕੰਟਰੀ ਦੇ ਵਿੱਚੋਂ ਵੀ ਜਿੰਨੇ ਫਾਰਮਰਸ ਦੇ ਉਹ ਸਭ ਤੋਂ ਵੱਧ ਬਾਹਰ ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਘਰੋਂ ਉੱਠ ਕੇ ਜੇ ਜਾਣਾ ਹੀ ਹੈ ਸ਼ਹਿਰ ਵਸਣ ਨਾਲੋਂ, ਫਿਰ ਉਹ ਬਾਹਰ ਵਸਣਾ ਜ਼ਿਆਦਾ ਪਸੰਦ ਕਰਦੇ ਨੇ, ਜੇ ਐਜੂਕੇਸ਼ਨ ਬੇਸ 'ਤੇ ਜਾਣ ਜਾਂ ਵਰਕ ਪਰਮਿਟ 'ਤੇ ਜਾਣ, ਕਿਸੇ ਵੀ ਤਰੀਕੇ ਨਾਲ ਜਾਣ, ਪਰ ਆਪਾਂ ਆਪਣੇ ਕੰਟਰੀ 'ਚ ਰਿਫੋਰਮ ਕਿਉਂ ਨਹੀਂ ਚੰਗੇ ਬਣਾਉਂਦੇ ਵੀ ਇੱਥੇ ਹੀ ਨੌਕਰੀਆਂ ਵਧੀਆ ਮਿਲ ਜਾਣ ਤਾਂ, ਜਾਂ ਇੱਥੇ ਹੀ ਆਪਾਂ ਆਪਣਾ ਵਧੀਆ ਕਰ ਸਕੀਏ, ਤੇ ਰਿਫੋਰਮ ਸਰਕਾਰ ਨੂੰ ਉਸ ਹਿਸਾਬ ਨਾਲ ਬਣਾਉਣੇ ਚਾਹੀਦੇ ਨੇ। ਹੁਣ ਇਸ ਜਿਹੜਾ ਅਸੀਂ ਲਾਅ ਵਾਪਸ ਕਰਾਉਣਾ ਚਾਹੁੰਦੇ ਹਾਂ, ਇਹ ਵੀ ਇੱਕ ਤਰ੍ਹਾਂ ਦਾ ਉਹ ਪੈੜੇ ਦਾ ਇੱਕ ਸਟੈਪ ਹੀ ਹੋਊਗਾ ਵੀ ਇਹ ਲਾਅ ਵਾਪਸ ਦਿੱਤੇ ਜਾਣ, ਨੈਕਸਟ ਵਧੀਆ ਰਿਫੋਰਮਸ ਬਣਾਏ ਜਾਣ, ਨਵੇਂ ਕਾਨੂੰਨ ਬਣਾਏ ਜਾਣ, ਨਵੇਂ ਤਰੀਕੇ ਦਿੱਤੇ ਜਾਣ ਲੋਕਾਂ ਨੂੰ, ਫਾਰਮਿੰਗ ਦੇ ਵਿੱਚ ਵੀ ਦਿੱਤੇ ਜਾਣ ਵੀ ਆਊਟ ਜਿਹੜਾ ਸ਼ਹਿਰ ਵਾਲਾ ਬੰਦਾ ਵੀ ਆ ਉਹਨੂੰ ਵੀ ਆ ਕੇ ਛੋਟੀ ਇੰਡਸਟਰੀ 'ਚ ਕੰਮ ਕਰਨ ਨੂੰ ਮੌਕਾ ਮਿਲੇ, ਚਲੋ ਜੋਬਸ ਮਿਲਣ ਸਾਰੀਆਂ। ਠੀਕ ਹੈ ਕਾਦੀ ਸਾਹਿਬ, ਮੈਂ ਇੱਕ ਦੋ ਕਾਲਰ ਹੋਰ ਲੈ ਲਵਾਂ। ਗੋਦੀ ਮੀਡੀਆ ਦਾ ਸਵਾਲ ਇੱਕ ਇਹਨਾਂ ਨੇ ਕੀਤਾ ਸੀ ਡਾਕਟਰ ਸਰਾਂ ਹਰਾਂ ਨੇ, ਮੈਨੂੰ ਲੱਗਦਾ ਜੇ ਬਾਕੀ ਮੀਡੀਆ ਨੂੰ ਦੇਖਦੇ ਪਏ ਆ ਤਾਂ ਉਹ ਉਹਨਾਂ ਨੂੰ ਆਪੇ ਜਵਾਬ ਦੇ ਦੇਣਗੇ, ਮੈਨੂੰ ਲੱਗਦਾ ਕਾਦੀ ਸਾਹਿਬ ਤੋਂ ਮੈਨੂੰ ਇਹ ਸਵਾਲ ਲੈਣ ਦੀ ਜ਼ਰੂਰਤ ਨਹੀਂ ਹੈਗੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਜੀ, ਕਿੱਥੋਂ ਬੋਲ ਰਹੇ ਜੀ? ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਬੋਲ ਰਹੀ ਕੈਲੀਫੋਰਨੀਆ ਤੋਂ। ਹਾਂਜੀ ਗਗਨ ਜੀ, ਤੁਸੀਂ ਆਪਣਾ ਸਵਾਲ ਕਰ ਸਕਦੇ ਹੋ ਜੀ, ਸਵਾਗਤ ਹੈ ਤੁਹਾਡਾ। ਹਾਂਜੀ, ਪਹਿਲੀ ਗੱਲ ਜੀ, ਮੇਰਾ ਪਹਿਲੀ ਰਿਕੁਐਸਟ ਇਹ ਆ ਕਿ ਕਿੰਨਾ ਇੰਨਾ ਇਤਿਹਾਸ, ਇੱਕ ਕਿਸਮ ਦਾ ਇਤਿਹਾਸ ਲਿਖੋ ਜਾਣਾ, ਜੇ ਕੋਈ ਜਿੱਦਾਂ ਵੀ ਸੰਘਰਸ਼ ਚੱਲ ਰਿਹਾ ਆ ਬਾਹਰੋਂ, ਅਮਰੀਕਾ ਕੈਨੇਡਾ ਤੋਂ ਇਹਨਾਂ ਦੀ ਸਪੋਰਟ ਕਰ ਰਹੇ ਆ ਪੰਜਾਬੀਆਂ ਦੀ, ਹਰ ਕੋ ਪੰਜਾਬੀ ਜੀ, ਇਹ ਇੰਨਾ ਇੰਨਾ ਇਕੱਠ ਕਦੀ ਹੋਣਾ ਨੀ ਜੇ ਆਪਾਂ ਪਿੱਛੇ ਹਟ ਗਏ ਹੁਣ ਇਸ ਟਾਈਮ। ਮੇਰਾ ਕੁਐਸਚਨ, ਹਾਂਜੀ ਕੁਐਸਚਨ ਮੇਰਾ ਇਹ ਆ ਜੀ, ਇਹ ਕਾਨੂੰਨ ਰੱਦ ਹੋਣਾ ਚਾਹੀਦਾ ਆ ਕਿ ਦੁਬਾਰਾ ਕਾਨੂੰਨ ਬਣੇ? ਠੀਕ ਠੀਕ ਠੀਕ, ਇਹ ਕਾਨੂੰਨ ਹਾਂਜੀ ਰੱਦ ਨਹੀਂ ਹੁੰਦਾ,
ਇਨੀ ਇੱਕ ਵਾਰ ਮੈਂ ਡਿਸਕਵਰੀ ਚੈਨਲ ਤੇ ਪੜਿਆ ਸੀਗਾ ਪੰਜਾਬ ਦੇ ਵਿੱਚ ਪੈਪਸੀ ਦੀ ਫੈਕਟਰੀ ਲੱਗੀ ਸੀਗੀ ਉਨੀ ਫੈਕਟਰੀ ਵਾਲਿਆਂ ਨੇ ਪਹਿਲਾਂ ਪੰਜਾਬੀਆਂ ਨੂੰ ਆਪਣੇ ਝਾਂਸੇ 'ਚ ਲੈ ਲਿਆ ਸੀ ਤੁਹਾਡੇ ਆਲੂ ਤੇ ਤੁਹਾਡੇ ਟਮਾਟੇ ਖਰੀਦਾਂਗੇ ਜਦੋਂ ਫੈਕਟਰੀ ਲੱਗ ਗਈ ਸੀਗੀ ਉਹਨੇ ਕਹਿਤਾ ਤੁਹਾਡਾ ਆਲੂ ਮਿੱਠਾ ਜ਼ਿਆਦੇ ਆ ਤੇ ਤੁਹਾਡਾ ਟਮਾਟਾ ਖੱਟਾ ਜ਼ਿਆਦੇ ਆ ਜੀ ਇਸ ਕਰਕੇ ਪਲੀਜ਼ ਰਿਕੁਐਸਟ ਆ ਕਿ ਇਹ ਕਾਨੂੰਨ ਰੱਦ ਹੋ ਕੇ ਹੀ ਨਵਾਂ ਕਾਨੂੰਨ ਬਣਿਆ ਜਾਵੇ ਜੇ ਇਹਦੇ ਵਿੱਚ ਸੋਧ ਕੀਤੀ ਗਈ ਉਹਨੇ ਦੁਬਾਰਾ ਇਹਨਾਂ ਕਿਸਾਨਾਂ ਨੂੰ ਫੇਰ ਨਿੱਕੇ ਲੈ ਲੈਣਾ ਠੀਕ ਹੈ ਗਗਨ ਜੀ ਧੰਨਵਾਦ ਜੀ ਤੁਹਾਡਾ ਠੀਕ ਹੈ ਗਗਨ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਗਗਨ ਜੀ ਬਹੁਤ ਧੰਨਵਾਦ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਜੀ ਕਿੱਥੋਂ ਬੋਲ ਰਹੇ ਜੀ ਹੈਲੋ ਹੈਲੋ ਹਾਂਜੀ ਕੇਬੀ ਜੀ ਹਾਂਜੀ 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 ਕਿੱਥੋਂ ਬੋਲ ਰਹੇ ਹੋ ਸਰ ਕੌਣ ਬੋਲ ਰਹੇ ਹੋ ਜੀ ਚੰਨ ਸਿੰਘ ਪ੍ਰੇਮਪੁਰਾ ਨਿਊਯਾਰਕ ਤੋਂ ਬੋਲ ਰਿਹਾ ਕੇਬੀ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਪਣਾ ਪਰਮਾਤਮਾ ਨੇ ਬਹੁਤ ਵੱਡੀ ਸੂਝ-ਬੂਝ ਦਿੱਤੀ ਤੁਸੀਂ ਕਾਫੀ ਦਿਨਾਂ ਤੋਂ ਡਿਬੇਟ ਚ ਵੀ ਤੁਸੀਂ ਜਿੰਨਾ ਕੁ ਸੱਚ ਬੋਲਦੇ ਹੋ ਤੁਹਾਡੀ ਉਮਰ ਦੇ ਲਿਹਾਜ਼ ਨਾਲ ਮੈਂ ਸਲੂਟ ਮਾਰਨਾ ਤੁਹਾਨੂੰ ਵੱਡੇ ਵੱਡੇ ਲੀਡਰ ਵੀ ਤੁਸੀਂ ਤੁਹਾਨੂੰ ਸਲੂਟ ਮਾਰਦੇ ਨੇ ਤੁਹਾਡਾ ਬਹੁਤ ਸ਼ੁਕਰੀਆ ਚਰਨ ਸਿੰਘ ਜੀ ਤੁਹਾਡੇ ਹੌਸਲੇ ਨਾਲ ਹੀ ਸਰ ਅਸੀਂ ਸਵਾਲ ਕਰ ਪਾਉਂਦੇ ਹਾਂ ਤੁਸੀਂ ਜੇ ਕੋਈ ਸਵਾਲ ਕਰ ਸਕਦੇ ਹੋ ਸਰ ਕਰ ਲਓ ਜੀ ਕਾਦੀਆਂ ਸਾਹਿਬ ਹੈਗੇ ਸਾਡੇ ਨਾਲ ਨਹੀਂ ਨਹੀਂ ਸਵਾਲ ਤਾਂ ਇਹ ਹੈ ਵੀ ਸਾਡੇ ਜਿਹੜੇ ਸੰਘਰਸ਼ ਵਾਲੇ ਲੀਡਰ ਅੱਗੇ ਲੱਗੇ ਨੇ ਨਾ ਬੜੇ ਵੱਡੇ ਸੂਝਵਾਨ ਨੇ ਜਿਨ੍ਹਾਂ ਕੋਈ ਵੀ ਸਿਆਸੀ ਲੀਡਰ ਨੇੜੇ ਨਹੀਂ ਫੜਕਣ ਦਿੱਤਾ ਸਲੂਕ ਰੱਖਿਓ ਆਈ ਸਲੂਟ ਯੂ ਮਾਈ ਲੀਡਰਸ਼ਿਪ ਕਿਸਾਨੀ ਲੀਡਰਸ਼ਿਪ ਨੂੰ ਮੈਂ ਸਲੂਟ ਮਾਰਨਾ ਚਲੋ ਬਹੁਤ ਧੰਨਵਾਦ ਸਰ ਬਹੁਤ ਧੰਨਵਾਦ ਸਰ ਬਹੁਤ ਸ਼ੁਕਰੀਆ ਸਰ ਕਾਦੀਆ ਸਾਹਿਬ ਮੈਂ ਹੋਰ ਕਾਲਸ ਨਹੀਂ ਲੈ ਪਾਊਂਗਾ ਹੋਰ ਵੀ ਬੜੇ ਕਾਲਰ ਆ ਜਿਹੜੇ ਲਾਈਨ ਵਿੱਚ ਆ ਇਹਨਾਂ ਨੇ ਕਿਹਾ ਚਰਨ ਸਿੰਘ ਹਰਾਂ ਨੇ ਵੀ ਕਿਹਾ ਅਤੇ ਉਹ ਗਗਨ ਜਿਹੜਾ ਇਸ ਤੋਂ ਪਹਿਲਾਂ ਸਾਡੇ ਨਾਲ ਕਾਲਰ ਮੌਜੂਦ ਸੀਗੇ ਉਹਨਾਂ ਨੇ ਕਿਹਾ ਵੀ ਸਾਨੂੰ ਕਾਰਪੋਰੇਟਸ 'ਤੇ ਸ਼ੱਕ ਆ ਨਾਲ ਸਰਕਾਰ 'ਤੇ ਵੀ ਸ਼ੱਕ ਹੈ ਆਖਰੀ ਸਵਾਲ ਸਰ ਕਾਦੀਆ ਸਾਹਿਬ ਕੋਈ ਇਹ ਸ਼ੱਕ ਨਹੀਂ ਸਾਨੂੰ ਵੀ ਇਹ ਤਾਂ ਸਾਰੇ ਹੁਣ ਦੁਨੀਆਂ ਨੂੰ ਕਲੀਅਰ ਹੋ ਚੁੱਕਿਆ ਵੀ ਕਾਰਪੋਰੇਟ ਸਰਕਾਰਾਂ ਬਣਾਉਂਦੀਆਂ ਨੇ ਆਪਦੇ ਫਿਰ ਕੰਮ ਲੈਣ ਲਈ ਫਿਰ ਉਹਨਾਂ ਤੋਂ ਕਾਨੂੰਨ ਬਣਾਉਂਦੀਆਂ ਨੇ ਪਹਿਲਾਂ ਉਹਨਾਂ ਨੂੰ ਜਿਤਾਉਣ ਲਈ ਪੋਲੀਟਿਕਲ ਪਾਰਟੀ ਨੂੰ ਆਪਣੀ ਫੰਡਿੰਗ ਕਰਦੀਆਂ ਨੇ ਬਾਅਦ 'ਚ ਉਹਨਾਂ ਤੋਂ ਆਪਦੇ ਰੂਲ ਬਣਾ ਕੇ ਆਪਦੇ ਫੰਡ ਹੋਰ ਭਰਦੀਆਂ ਨੇ ਇਹ ਤਾਂ ਕਲੀਅਰ ਹੀ ਹੈ ਇਹ ਤਾਂ ਕੁਛ ਨਹੀਂ ਹੈਗਾ ਇਹ ਦੇ ਵਿੱਚ ਤਾਂ ਡੈਮੋਕ੍ਰੇਸੀ 'ਚ ਇਹ ਥੋੜ੍ਹਾ ਜਿਹਾ ਇੱਕ ਪਾਰਟ ਕਹਿ ਲਈਏ ਇੱਕ ਥੋੜ੍ਹਾ ਨੈਗੇਟਿਵ ਪਾਰਟ ਕ੍ਰੀਏਟ ਹੋ ਰਿਹਾ ਡੈਮੋਕ੍ਰੇਸੀ ਇੱਕ ਆਖਰੀ ਸਵਾਲ ਹਰਮੀਤ ਸਿੰਘ ਕਾਦੀਆਂ ਇੱਕ ਆਖਰੀ ਸਵਾਲ ਹਰਮੀਤ ਸਿੰਘ ਕਾਦੀਆਂ ਤੁਸੀਂ ਸਰ ਕੇਂਦਰ ਨੂੰ ਝੁਕਾਉਣਾ ਜਾਂ ਕਿਸਾਨਾਂ ਨੂੰ ਉੱਪਰ ਝੁਕਣਾ ਅਸੀਂ ਕਿਸਾਨਾਂ ਨੂੰ ਉੱਪਰ ਝੁਕਣਾ ਜੀ ਚਲੋ ਬਹੁਤ ਧੰਨਵਾਦ ਹਰਮੀਤ ਸਿੰਘ ਕਾਦੀਆਂ ਬੀਕੇਯੂ ਕਾਦੀਆਂ ਦੇ ਸੂਬਾ ਪ੍ਰਧਾਨ ਸਨ ਸਾਡੇ ਨਾਲ ਮੌਜੂਦ ਕਾਦੀਆਂ ਸਾਹਿਬ ਕਾਦੀਆਂ ਸਾਹਿਬ ਤੋਂ ਅਸੀਂ ਬਹੁਤ ਸਾਰੇ ਸਵਾਲ ਲੈਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਕਾਲਰ ਸਾਡੇ ਨਾਲ ਸੀ ਉਹਨਾਂ ਦੇ ਵੀ ਸਵਾਲ ਅਸੀਂ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕੀਤੀ ਹੈ ਬਹੁਤੇ ਕਾਲਰ ਸਾਹਿਬ ਉਹਨਾਂ ਦੇ ਮੈਂ ਕਾਲਸ ਨਹੀਂ ਲੈ ਸਕਿਆ ਗਾ ਅਤੇ ਕੁਝ ਕਾਲਰਸ ਜਿਹਨਾਂ ਨਾਲ ਸਾਡੀ ਬ੍ਰੇਕ ਵਿੱਚ ਵੀ ਗੱਲਬਾਤ ਹੁੰਦੀ ਹੈ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਬ੍ਰੇਕ ਤੋਂ ਜੇ ਦੌਰਾਨ ਜਿਹੜੀ ਗੱਲਬਾਤ ਹੁੰਦੀ ਹੈ ਉਹ ਵੀ ਤੁਹਾਡੇ ਅੱਗੇ ਰੱਖ ਦਿੰਦਾ ਇੱਕ ਕਾਲਰ ਨੇ ਸ਼ੁਰੂ ਵਿੱਚ ਹੀ ਸਾਨੂੰ ਬ੍ਰੇਕ ਵਿੱਚ ਇਹ ਗੱਲ ਕਹੀ ਸੀ ਕਿ ਤੁਸੀਂ ਲੋਕ ਬੀਜੇਪੀ ਨੂੰ ਸਵਾਲ ਨਹੀਂ ਕਰਦੇ ਜਾਂ ਸੱਤਾ ਧਿਰ ਨੂੰ ਸਵਾਲ ਨਹੀਂ ਕਰਦੇ ਮੈਨੂੰ ਲੱਗਦਾ ਉਹਨਾਂ ਨੂੰ ਸਾਡੇ ਸਾਰੇ ਪ੍ਰੋਗਰਾਮ ਦੇਖਣੇ ਚਾਹੀਦੇ ਆ ਫਿਰ ਉਹਨਾਂ ਤੋਂ ਅੰਦਾਜ਼ਾ ਹੋ ਜਾਵੇਗਾ ਕਿ ਅਸੀਂ ਇਕੱਲੇ ਕਿਸਾਨ ਜਥੇਬੰਦੀਆਂ ਨੂੰ ਸਵਾਲ ਨਹੀਂ ਕਰ ਰਹੇ ਅਸੀਂ ਉਹਨਾਂ ਸਾਰੇ ਲੋਕਾਂ ਨੂੰ ਸਵਾਲ ਕਰ ਰਹੇ ਹਾਂ ਜਿਹੜੇ ਲੋਕ ਇਸ ਅੰਦੋਲਨ ਨਾਲ ਸਿੱਧੇ ਜਾਂ ਅਸਿੱਧੇ ਤੌਰ 'ਤੇ ਜੁੜੇ ਹੋਏ ਆ ਸਾਡੀ ਕੋਸ਼ਿਸ਼ ਹੁੰਦੀ ਆ ਕਿ ਇਸ ਇਹਨਾਂ ਸਵਾਲਾਂ ਦੇ ਵਿਚਾਲੇ ਤੁਹਾਡੇ ਲਈ ਕੋਈ ਕੰਕਰੀਟ ਗੱਲ ਨਿਕਲ ਕੇ ਸਾਹਮਣੇ ਆਵੇ ਸਾਡੀ ਕੋਸ਼ਿਸ਼ ਇਹੀ ਹੈ ਅਤੇ ਇਸ ਅੰਦੋਲਨ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਵੇਗਾ ਇਕੱਲੀ ਇਕੱਲੀ ਖਬਰ ਜਸ ਪੰਜਾਬੀ ਤੁਹਾਨੂੰ ਦੱਸਦਾ ਰਹੇਗਾ ਜਿਹੜਾ ਸਵਾਲ ਅਸੀਂ ਕੀਤਾ ਸੀ ਕਿਸਾਨਾਂ 'ਤੇ ਕੇਂਦਰ ਚੜ੍ਹੀ ਆ ਕਿਹੜੀ ਧਿਰ ਕਿੱਥੇ ਖੜੀ ਆ ਉਸ ਸਵਾਲ ਦਾ ਜਵਾਬ ਤੁਹਾਨੂੰ ਅਖੀਰ ਵਿੱਚ ਦੱਸ ਦਿੰਦੇ ਹਾਂ ਉਸ ਸਵਾਲ ਦਾ ਜਵਾਬ ਹੈ ਕੇਂਦਰ ਸਰਕਾਰ ਮੰਗਾਂ ਮੰਨਣ ਨੂੰ ਤਿਆਰ ਹੈ ਪਰ ਉਸ ਮੰਗਾਂ ਦੇ ਵਿਚਾਲੇ ਇਹ ਦੱਸਣਾ ਨਹੀਂ ਚਾਹੁੰਦੀ ਕਿ ਅਸੀਂ ਝੁਕਣ ਨੂੰ ਤਿਆਰ ਹਾਂ ਉਹ ਇਹ ਦੱਸਣਾ ਨਹੀਂ ਚਾਹੁੰਦੀ ਕਿ ਅਸੀਂ ਤਿੰਨੇ ਖੇਤੀ ਕਾਨੂੰਨ ਵਾਪਸ ਲੈ ਕੇ ਬਾਕੀ ਕਾਨੂੰਨ ਜਿਹੜੇ ਪਹਿਲਾਂ ਬਣਾਏ ਸੀਗੇ ਉਹਨਾਂ ਦਾ ਰਾਹ ਕਿਤੇ ਔਖਾ ਤਾਂ ਨਹੀਂ ਕਰ ਰਹੇ ਇਸ ਕਰਕੇ ਉਹ ਦੱਸਣਾ ਨਹੀਂ ਚਾਹੁੰਦੇ ਗੇ ਜਿਹੜੇ ਕਿਸਾਨ ਜਥੇਬੰਦੀਆਂ ਹੈਗੇ ਕਿਸਾਨ ਜਥੇਬੰਦੀਆਂ 'ਤੇ ਇੱਕੋ ਸਵਾਲ ਹੈ ਕਿ ਕਿਤੇ ਟੁੱਟ ਤਾਂ ਨਹੀਂ ਜਾਣ ਕੇ ਇਹਨਾਂ ਵਿਚਾਲੇ ਟੁੱਟਣ ਦੇ ਵਿਚਾਲੇ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਹੈਗੇ ਬਹੁਤ ਸਾਰੇ ਇਹੋ ਜਿਹੇ ਐਲੀਮੈਂਟ ਹੈਗੇ ਜਿਨ੍ਹਾਂ 'ਤੇ ਪਹਿਲਾਂ ਵੀ ਸਵਾਲ 'ਚ ਉੱਠਦੇ ਰਹੇ ਆ ਉਹਨਾਂ ਤੋਂ ਹੀ ਸਵਾਲ ਜਵਾਬ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਉਹਨਾਂ ਵਿੱਚੋਂ ਕੋਈ ਜਥੇਬੰਦੀ ਟੁੱਟ ਤਾਂ ਨਹੀਂ ਜਾਵੇਗੀ ਇਹ ਸਵਾਲ ਦਾ ਜਵਾਬ ਸਾਡੇ ਕੋਲ ਨਹੀਂ ਹੈਗਾ ਕਿਸਾਨ ਜਥੇਬੰਦੀਆਂ ਨੂੰ ਇਹ ਜਵਾਬ ਦੇਣਾ ਪਵੇਗਾ ਜੇ ਜਥੇਬੰਦੀਆਂ ਦੇ ਵਿੱਚੋਂ ਕੋਈ ਟੁੱਟ ਭੱਜ ਹੁੰਦੀ ਆ ਤਾਂ ਮੈਨੂੰ ਲੱਗਦਾ ਸ਼ਾਇਦ ਕਿਸਾਨ ਜਥੇਬੰਦੀਆਂ ਨੂੰ ਇਸ ਤੋਂ ਬਾਅਦ ਐਡਾ ਵੱਡਾ ਭਰੋਸਾ ਐਡਾ ਵੱਡਾ ਹੁੰਗਾਰਾ ਨਹੀਂ ਮਿਲੇਗਾ ਬਹੁਤ ਧੰਨਵਾਦ